ਅਕਸਰ ਇਹੋ ਜਿਹੇ ਬੰਦੇ ਮਿਲਦੇ ਨੇ ਜਿਨ੍ਹਾਂ ਨੂੰ ਕਈ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਜਿਨ੍ਹਾਂ ਨੂੰ ਪੂਰੇ ਕੈਨੇਡਾ 'ਚ ਪ੍ਰੋਵਿੰਸ ਕਿੰਨੇ ਨੇ ਅਤੇ ਉਹਨਾਂ ਦਾ ਨਾਮ ਇਹਦੇ ਬਾਰੇ ਕੋਈ ਵੀ ਨਹੀਂ ਪਤਾ। ਵੈਸੇ ਜਿਹੜੀ ਫੈਡਰਲ ਗੌਰਮੈਂਟ ਹੈ ਉਹਦੇ ਜਿਹੜੇ ਮੇਜਰ ਵੱਡੇ ਡਿਪਾਰਟਮੈਂਟ ਨੇ ਜਿਹੜੇ ਉਹਨਾਂ ਦੇ ਕੰਟਰੋਲ 'ਚ ਨੇ ਜਾਂ ਪੂਰੀ ਤਰ੍ਹਾਂ ਉਹਨਾਂ ਦੇ ਕੰਟਰੋਲ 'ਚ ਨੇ, ਉਹ ਕਿਹੜੇ ਡਿਪਾਰਟਮੈਂਟ? ਜਿਹੜੀਆਂ ਪ੍ਰੋਵਿੰਸ਼ੀਅਲ ਗੌਰਮੈਂਟ ਨੇ ਮੋਰ ਪਾਵਰਫੁਲ ਨੇ ਬਜਾਏ ਕਿ ਫੈਡਰਲ ਗੌਰਮੈਂਟ ਦੇ। ਆਮ ਜ਼ਿੰਦਗੀ ਵਾਲੇ ਇਸ਼ੂਜ਼ ਮੋਸਟਲੀ ਪ੍ਰੋਵਿੰਸ਼ੀਅਲ ਐਂਡ ਮਿਊਨਿਸਪਲ ਲੈਵਲ ਮੈਂ ਕਹੂੰਗੀ ਉਹਨਾਂ ਦੇ ਨਾਲ ਜੁੜੇ ਹੋਏ ਨੇ। ਗੁੱਡ ਮਾਰਨਿੰਗ ਟੋਰਾਂਟੋ, ਤੁਸੀਂ ਸੁਣ ਰਹੇ ਹੋ। ਅਤੇ ਇਹ ਜੋ ਲੜੀ ਹੈ ਅਸੀਂ ਇਹ ਸ਼ੁਰੂ ਕੀਤੀ ਹੈ ਇਸ ਵਾਸਤੇ ਕਿ ਜਿਹੜੇ ਨਵੇਂ ਕਨੇਡੀਅਨਸ ਨੇ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਨਵੇਂ ਮੈਂਬਰ ਸਾਡੀਆਂ ਕਮਿਊਨਿਟੀ ਦੇ ਕੈਨੇਡਾ ਦੀ ਲਾਈਫ ਦਾ ਹਿੱਸਾ ਬਣਦੇ ਨੇ ਹਰ ਸਾਲ, ਅਤੇ ਅਸੀਂ ਡਿਫਰੈਂਟ ਤਰ੍ਹਾਂ ਦੇ ਪੋਲੀਟੀਕਲ ਸਿਸਟਮ ਦੇ ਵਿੱਚੋਂ ਇੱਥੇ ਆ ਰਹੇ ਹਾਂ। ਅਤੇ ਕੈਨੇਡਾ ਦਾ ਪੋਲੀਟੀਕਲ ਸਿਸਟਮ ਭਾਵੇਂ ਉੱਪਰੋਂ ਦੇਖਣ ਨੂੰ ਸਾਨੂੰ ਉਸੇ ਤਰ੍ਹਾਂ ਦਾ ਲੱਗਦਾ ਹੋਏ, ਪਰ ਇਹਦੇ 'ਚ ਬਹੁਤ ਬਾਰੀਕੀਆਂ ਨੇ। ਇਹਦਾ ਕੰਮ ਕਰਨ ਦਾ ਤਰੀਕਾ, ਇਹਦਾ ਕਲਚਰ, ਇਹਦਾ ਢਾਂਚਾ, ਉਹਦੇ 'ਚ ਬਹੁਤ ਕੁਛ ਇਹੋ ਜਿਹਾ ਜਿਹੜਾ ਅਕਸਰ ਸਾਨੂੰ ਭੁਲੇਖਾ ਪਾ ਦਿੰਦਾ। ਖਾਸ ਕਰਕੇ ਇੱਥੋਂ ਦਾ ਜਿਹੜਾ ਫੈਡਰਲ ਸਟਰਕਚਰ ਹੈ ਉਹ ਜਿਸ ਤਰੀਕੇ ਨਾਲ ਕੰਮ ਕਰਦਾ ਉਹਦਾ ਸਾਨੂੰ ਕਈ ਵਾਰ ਅੰਦਾਜ਼ਾ ਨਹੀਂ ਹੁੰਦਾ। ਜਿਵੇਂ ਅਕਸਰ ਇਹ ਵੀ ਦੇਖਿਆ ਗਿਆ ਕਿ ਈਵਨ ਇੰਡੀਅਨ ਮੀਡੀਆ 'ਚ ਵੀ ਕਈ ਵਾਰੀ ਕਾਮੈਂਟ ਹੋਇਆ ਕਿ ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਕੋਈ ਫੈਸਲਾ ਹੋਇਆ, ਅਤੇ ਕਿਉਂਕਿ ਇੰਡੀਆ ਦੇ ਵਿੱਚ ਜਿਵੇਂ ਜਿਹੜੀਆਂ ਪਾਰਟੀਜ਼ ਨੇ ਉਹ ਬਹੁਤ ਜ਼ਿਆਦਾ ਸੈਂਟਰਲਾਈਜ਼ਡ ਨੇ, ਅਤੇ ਸੈਂਟਰਲ ਲੈਵਲ 'ਤੇ ਅਤੇ ਪ੍ਰੋਵਿੰਸ਼ੀਅਲ ਲੈਵਲ 'ਤੇ ਇੱਕੋ ਹੀ ਪਾਰਟੀ ਹੁੰਦੀ ਆ ਉਹ, ਅਤੇ ਜੇ ਉਹਦਾ ਜਿਹੜਾ ਪ੍ਰੋਵਿੰਸ਼ੀਅਲ ਯੂਨਿਟ ਹੈ ਉਹਦੀ ਉਸ ਕਿਸਮ ਦੀ ਆਟੋਨਮੀ ਨਹੀਂ ਹੁੰਦੀ। ਅਤੇ ਇਹ ਭੁਲੇਖਾ ਕਈ ਵਾਰ ਅਕਸਰ ਸਾਨੂੰ ਇੱਥੇ ਪੈਂਦਾ ਜਦੋਂ ਅਸੀਂ ਲਿਬਰਲ ਪਾਰਟੀ ਦੀ ਗੱਲ ਕਰੀਏ, ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ ਜਾਂ ਕਿਸੇ ਵੀ ਪਾਰਟੀ ਦੀ ਗੱਲ ਕਰੀਏ, ਅਤੇ ਉਹ ਲੱਗਦਾ ਕਿ ਵੀ ਇਹ ਇੱਕੋ ਹੀ ਤਾਂ ਪਾਰਟੀ ਹੈ ਅਤੇ ਇਹਨਾਂ 'ਚ ਫ਼ਰਕ ਕੀ ਹੈ। ਸੋ ਇਹ ਜਿਹੜੇ ਫ਼ਰਕ ਇਸ ਕਰਕੇ ਹੁੰਦੇ ਨੇ ਕਿਉਂਕਿ ਸਾਨੂੰ ਕੈਨੇਡਾ ਦਾ ਫੈਡਰਲ ਸਟਰਕਚਰ ਅਤੇ ਇੱਥੋਂ ਦੇ ਪੋਲੀਟੀਕਲ ਸਿਸਟਮ ਦੀਆਂ ਹੋਰ ਬਾਰੀਕੀਆਂ ਦਾ ਪੂਰੀ ਤਰ੍ਹਾਂ ਨਹੀਂ ਪਤਾ ਹੁੰਦਾ। ਸੋ ਇਸ ਕਰਕੇ ਅਸੀਂ ਇਹ ਸਿਲਸਿਲਾ ਸ਼ੁਰੂ ਕੀਤਾ, ਅਤੇ ਅੱਜ ਅਸੀਂ ਕੈਨੇਡਾ ਦੇ ਫੈਡਰਲ ਸਟਰਕਚਰ ਬਾਰੇ ਅਤੇ ਉਸੇ ਕੜੀ 'ਚ ਇੱਕ MP ਜੋ ਅਸੀਂ ਚੁਣਦੇ ਹਾਂ ਉਹਦਾ ਰੋਲ ਕੀ ਹੁੰਦਾ ਇਹਦੇ ਬਾਰੇ ਗੱਲਬਾਤ ਕਰਨੀ ਹੈ। ਅਤੇ ਇਸ ਵਾਸਤੇ ਅਸੀਂ ਬੇਨਤੀ ਕੀਤੀ ਹੈ ਬਰੈਂਪਟਨ ਨਾਰਥ ਤੋਂ MP ਰੂਬੀ ਸਹੋਤਾ ਨੂੰ, ਸਾਡੇ ਨਾਲ ਸਟੂਡੀਓ 'ਚ ਨੇ ਜੀ। ਜੀ ਆਇਆਂ ਨੂੰ, ਵੈਲਕਮ। Thank you so much, Shameel. Good morning to all your listeners. ਅਕਸਰ ਤੁਸੀਂ ਵੀ ਇਸ ਨਾਲ ਡੀਲ ਕਰਦੇ ਹੋ ਕਿ ਤੁਹਾਨੂੰ ਇਹੋ ਜਿਹੇ ਸਵਾਲ ਪੁੱਛੇ ਜਾਂਦੇ ਨੇ ਜਿਹੜੇ ਫੈਡਰਲ ਗੌਰਮੈਂਟ ਦਾ ਕੰਮ ਨਹੀਂ ਹੈ, ਜਾਂ ਫੈਡਰਲ ਗੌਰਮੈਂਟ ਉਹਦੇ ਲਈ ਜਵਾਬ ਨਹੀਂ ਦੇ ਸਕਦੀ, ਜਾਂ ਤੁਸੀਂ ਐਜ਼ MP ਉਹਦੇ ਲਈ ਜਵਾਬ ਨਹੀਂ ਦੇ ਸਕਦੇ। ਸੋ ਇਹ ਪ੍ਰੋਬਲਮ ਬੇਸ਼ੱਕ ਇੱਥੇ ਸਾਡੀ ਕਮਿਊਨਿਟੀ ਕਾਫੀ ਹੁਣ ਪੁਰਾਣੀ ਹੋ ਗਈ ਹੈ, ਅਤੇ ਪਰ ਇਹ ਅਜੇ ਉਸੇ ਤਰ੍ਹਾਂ ਚੱਲਦੀ ਹੈ। ਤੁਸੀਂ ਖੁਦ ਮਹਿਸੂਸ ਕਰਦੇ ਹੋ ਕਿ ਇਹ ਬੜੇ ਵੱਡਾ ਇੱਕ ਇਸ਼ੂ ਹੈ? ਇਸ਼ੂ ਹੈ ਕਾਫੀ ਵੱਡਾ, ਸਪੈਸ਼ਲੀ ਮੈਨੂੰ ਖਾਸ ਕਰਕੇ ਇਹ ਮਹਿਸੂਸ ਹੁੰਦਾ ਆ ਜਦੋਂ ਕੋਈ ਹੋਰ ਲੈਵਲ ਆਫ ਗਵਰਨਮੈਂਟ ਦੀ ਇਲੈਕਸ਼ਨ ਹੁੰਦੀ ਹੈਗੀ ਆ। ਜਿਹੜੇ ਮੁੱਦੇ ਸਾਡੀ ਇਲੈਕਸ਼ਨ ਦੇ ਵਿੱਚ, ਫੈਡਰਲ ਇਲੈਕਸ਼ਨ ਦੇ ਵਿੱਚ ਲਿਆਂਦੇ ਜਾਂਦੇ ਹੈਗੇ ਆ, ਖਾਸ ਕਰਕੇ ਜਦੋਂ ਪਿਛਲੀ ਇਲੈਕਸ਼ਨ ਆਈ ਸੀ ਉਸ ਤੋਂ ਵੀ ਪਿਛਲੀ, ਉਹ ਡੋਰ ਟੂ ਡੋਰ ਅਸੀਂ ਜਾਂਦੇ ਹੈਗੇ ਆ। ਕਾਫੀ ਪ੍ਰੋਵਿੰਸ਼ੀਅਲ ਮਿਊਨਿਸਪਲ ਇਸ਼ੂਜ਼ ਸਾਨੂੰ ਪੁੱਛੇ ਜਾਂਦੇ ਹੈਗੇ ਆ ਡੋਰਸ 'ਤੇ। ਐਂਡ ਜਦੋਂ ਐਜ਼ ਅ ਵੋਲੰਟੀਅਰ ਮੈਂ ਪ੍ਰੋਵਿੰਸ਼ੀਅਲ ਇਲੈਕਸ਼ਨ ਵੇਲੇ ਕੁਛ ਡੋਰ ਨੌਕਿੰਗ ਕੀਤੀ ਦੋ ਕੁ ਦਿਨਾਂ ਲਈ, ਉਦੋਂ ਮੈਨੂੰ ਮਹਿਸੂਸ ਹੋਇਆ ਉਹ ਸਵਾਲ ਉੱਠ ਨਹੀਂ ਰਹੇ ਸੀਗੇ ਜਿਹੜੇ ਪ੍ਰੋਵਿੰਸ਼ੀਅਲ ਸਵਾਲ ਹੈਗੇ ਨੇ, ਪਰ ਫੈਡਰਲ ਵੇਲੇ ਉਹ ਉੱਠ ਰਹੇ ਸੀਗੇ। ਸੋ ਆਈ ਥਿੰਕ ਕਲੈਰੀਫਿਕੇਸ਼ਨ ਕਰਨ ਦੀ ਲੋੜ ਹੈਗੀ ਹੈ। ਮੇ ਬੀ ਈਵਨ ਇਨ ਦੀ ਐਜੂਕੇਸ਼ਨ ਸਿਸਟਮ ਹੀਅਰ ਥੋੜ੍ਹੀ ਜਿਹੀ ਸਿਵਿਕਸ ਪੜ੍ਹਾਈ ਜਾਂਦੀ ਹੈਗੀ ਹੈ ਗ੍ਰੇਡ 5 ਦੇ ਵਿੱਚ, ਐਂਡ ਦੈਨ ਅਗੇਨ ਇਨ ਗ੍ਰੇਡ 10 ਵੈਰੀ ਲਿਟਲ। But I think maybe closer to the end of high school, ਦੁਬਾਰਾ ਇਸ ਚੀਜ਼ ਦੀ ਰਿਵਿਊ ਕੀਤੀ ਜਾਣੀ ਹੈ। I think the kids really enjoy that unit, and ਇੱਕ ਵੋਟਰ ਬਣ ਤੋਂ ਪਹਿਲਾਂ it's really important that people understand the system here. ਨਹੀਂ ਦੇਖੋ, ਜਿਹੜੇ ਵੀ ਲੋਕ ਜਿਵੇਂ ਖਾਸ ਸਾਡਾ ਇਸ ਸ਼ੋਅ ਨੂੰ ਜਿਹੜੇ ਸੁਣਨ ਵਾਲੇ ਨੇ ਤਕਰੀਬਨ ਸਾਰੇ ਉਹੀ ਨੇ ਜਿਨ੍ਹਾਂ ਦਾ ਪੋਲੀਟਿਕਸ 'ਚ ਇੰਟਰਸਟ ਹੈ, ਅਤੇ ਪਰ ਮੈਂ ਵੀ ਇੱਥੇ ਮਹਿਸੂਸ ਕਰਦਾ ਕਿ ਇਸ ਚੀਜ਼ ਇਹ ਜਿਹੜਾ ਫ਼ਰਕ ਹੈ ਇਹਦੇ ਬਾਰੇ ਜਿੰਨੀ ਜ਼ਿਆਦਾ ਅਵੇਅਰਨੈਸ ਚਾਹੀਦੀ ਹੈ ਉਨੀ ਹੈ ਨਹੀਂ। ਪਹਿਲਾਂ ਥੋੜ੍ਹੀ ਜਿਹੀ ਆਪਾਂ ਫੈਡਰਲ ਸਟਰਕਚਰ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜਾ ਫੈਡਰਲ ਸਟਰਕਚਰ ਹੈ ਸਿਰਫ ਕਹਿਣ ਨੂੰ ਨਹੀਂ ਹੈ, ਅਸਲੀ ਅਰਥਾਂ ਦੇ ਵਿੱਚ ਫੈਡਰਲ ਸਟਰਕਚਰ ਇਸ ਮੁਲਕ ਦੇ ਵਿੱਚ ਕੰਮ ਕਰਦਾ, ਨਾ ਸਿਰਫ ਸਰਕਾਰਾਂ ਦੇ ਲੈਵਲ 'ਤੇ, ਈਵਨ ਪਾਰਟੀਆਂ ਦੇ ਲੈਵਲ 'ਤੇ ਵੀ। ਥੋੜ੍ਹਾ ਜਿਹਾ ਜੇ ਆਪਾਂ ਉਹਨੂੰ ਤੁਸੀਂ ਐਕਸਪਲੇਨ ਕਰ ਸਕੋ ਪਹਿਲਾਂ। ਜਿਹੜਾ ਆਪਣਾ ਫੈਡਰਲਿਜ਼ਮ ਦਾ ਸਿਸਟਮ ਹੈਗਾ ਇੱਥੇ, ਉਹਦੇ ਵਿੱਚ ਜੋ ਡਿਫਾਈਨਡ ਡਿਵੀਜ਼ਨ ਆਫ ਪਾਵਰਸ ਕੀਤੇ ਜਾਂਦੇ ਹੈਗੇ ਆ ਉਹ ਸਾਡੀ ਕੌਨਸਟੀਟਿਊਸ਼ਨ ਦੇ ਵਿੱਚ ਕੀਤੇ ਗਏ ਹੈਗੇ ਨੇ। 1867 ਜਦੋਂ ਇਹ ਮੁਲਕ ਫਰਸਟ ਇੱਕ ਡੋਮੀਨੀਅਨ ਬਣਿਆ ਸੀਗਾ, ਉਸ ਦੇ ਵਿੱਚ
ਜਿਹੜੇ ਪ੍ਰੋਵਿੰਸਿਸ ਨੇ ਉਹਨਾਂ ਨੂੰ ਆਪਣੇ ਪਾਵਰਸ ਦਿੱਤੇ ਗਏ ਹੈਗੇ ਨੇ ਨਾ ਕਿ ਵੀ ਉਹ ਪਾਵਰਸ ਫੈਡਰਲ ਗਵਰਨਮੈਂਟ ਤੁਹਾਨੂੰ ਦੇ ਰਹੀ ਹੈਗੀ ਆ ਅਤੇ ਫੈਡਰਲ ਗਵਰਨਮੈਂਟ ਸੁਪਰੀਮ ਹੈਗੀ ਆ ਤੁਹਾਡੇ ਤੇ ਐਂਡ 'ਤੇ ਉਹਨਾਂ ਦਾ ਡਿਸੀਜਨ ਬਣੂਗਾ ਆਈ ਥਿੰਕ ਆਈ ਆਫਟਨ ਫੀਲ ਦੈਟ ਆਪਣੀ ਕਮਿਊਨਿਟੀ ਦੇ ਵਿੱਚ ਲੋਕ ਸੋਚਦੇ ਹੈਗੇ ਆ ਵੀ ਜੇ ਫੈਡਰਲ ਗਵਰਨਮੈਂਟ ਕੋਈ ਪ੍ਰੈਸ਼ਰ ਪਾਊਗੀ ਤਾਂ ਪ੍ਰੋਵਿੰਸਿਸ ਉਸ ਤਰ੍ਹਾਂ ਹੀ ਉਹਨਾਂ ਨੂੰ ਜਾਂ ਮੰਨਣਾ ਪਊਗਾ ਗਵਰਨਮੈਂਟ ਸਭ ਤੋਂ ਵੱਧ ਪਾਵਰਫੁਲ ਹੈ ਇਸ ਤਰ੍ਹਾਂ ਦਾ ਸਾਡੇ ਮਨ 'ਚ ਕਨਸੈਪਟ ਬਣਿਆ ਹੋਇਆ ਡੈਫੀਨਿਟਲੀ ਉਹ ਕਨਸੈਪਟ 100% ਹੈਗਾ ਆ ਆਮ ਲੋਕਾਂ ਦੇ ਮਨ 'ਚ ਵੀ ਹੈਗਾ ਆਈ ਵੁੱਡ ਸੇ ਈਵਨ ਨਾਨ ਸਾਊਥ ਏਸ਼ੀਅਨਸ but that is not true ਜੋ ਪਾਵਰਸ ਪ੍ਰੋਵਿੰਸਿਸ ਦੇ ਕੋਲ ਨੇ ਉਹ ਆਪਦੇ ਪਾਵਰਸ ਦੇ ਵਿੱਚ ਸੁਪਰੀਮ ਹੈਗੇ ਨੇ ਐਂਡ ਖਾਸ ਕਰਕੇ I don't want to say as a federal member of parliament, but I do feel that ਜਿਹੜੇ most issues connected ਨੇ ਲੋਕਾਂ ਦੀ day-to-day life ਦੇ ਨਾਲ ਉਹ municipal and provincial level ਤੇ ਉਹਨਾਂ ਦਾ control ਹੈਗਾ ਆ ਜਿਸ ਤਰ੍ਹਾਂ education ਲਾ ਲਓ ਹੈਲਥ ਕੇਅਰ ਸਰਵਿਸਿਜ਼ ਜਿਹੜੀਆਂ ਹੈਗੀਆਂ ਨੇ ਹੈਲਥ ਕੇਅਰ ਦੀ ਡਿਲੀਵਰੀ ਹੈਗੀ ਆ ਬਰੈਂਪਟਨ ਦਾ ਜਿਹੜਾ ਬਹੁਤ ਵੱਡਾ ਮੁੱਦਾ ਹੈਗਾ ਆ ਇੱਕ ਹਸਪੀਟਲ ਹੈਗਾ ਕਿੰਨੇ ਹਸਪੀਟਲ ਹੋਣੇ ਚਾਹੀਦੇ ਨੇ ਪਾਪੂਲੇਸ਼ਨ ਦੇ ਹਿਸਾਬ ਦੇ ਨਾਲ ਲੋਟਸ ਆਫ ਅਦਰ ਇਸ਼ੂਜ਼ ਲਾਈਕ ਗਾਰਬੇਜ ਰਿਮੂਵਲ ਆਪਣੀਆਂ ਸੜਕਾਂ ਬਾਈਲਾਜ਼ ਰੂਲਸ ਜਿੰਨੇ ਵੀ ਸਾਡੇ ਆਮ ਜ਼ਿੰਦਗੀ 'ਚ ਇਸ਼ੂਜ਼ ਨੇ ਆਮ ਜ਼ਿੰਦਗੀ ਵਾਲੇ ਇਸ਼ੂਜ਼ ਮੋਸਟਲੀ ਪ੍ਰੋਵਿੰਸ਼ੀਅਲ ਐਂਡ ਮਿਊਨਿਸਪਲ ਲੈਵਲ ਮੈਂ ਕਹੂੰਗੀ ਉਹਨਾਂ ਦੇ ਨਾਲ ਜੁੜੇ ਹੋਏ ਨੇ ਆਪਣੀ ਕਮਿਊਨਿਟੀ ਦੇ ਵਿੱਚ ਕਿਉਂਕਿ ਖਾਸ ਵੱਡੀ ਇਮੀਗ੍ਰੈਂਟ ਪਾਪੂਲੇਸ਼ਨ ਇੱਥੇ ਬਰੈਂਪਟਨ ਦੇ ਵਿੱਚ ਹੈਗੀ ਆ ਆਈ ਵੁੱਡ ਸੇ ਇੱਕ ਡੇ ਟੂ ਡੇ ਇਸ਼ੂ ਹੈਗਾ ਜਿਹੜਾ ਖਾਸ ਕਰਕੇ ਮੇਬੀ ਫੈਡਰਲ ਗਵਰਨਮੈਂਟ ਦੇ ਨਾਲ ਜੁੜਿਆ ਹੋਇਆ ਪਰ ਦੈਟਸ ਨਾਟ ਇਨ ਐਵਰੀਵਨਸ ਲਾਈਫ ਮੇਬੀ ਇੱਕ ਟਾਈਮ 'ਤੇ ਕਦੇ ਤੁਹਾਨੂੰ ਉਸ ਚੀਜ਼ ਦੀ ਲੋੜ ਪੈਂਦੀ ਹੈ ਵਿਚ ਇਜ਼ ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ but it's still not I think a day-to-day issue for people ਜਿਹੜੀ ਉਹਨਾਂ ਦੇ ਮਾਈਂਡ ਤੇ ਵੈਸੇ ਜਿਹੜੀ ਫੈਡਰਲ ਗਵਰਨਮੈਂਟ ਹੈ ਉਹਦੇ ਜਿਹੜੇ ਮੇਜਰ ਵੱਡੇ ਡਿਪਾਰਟਮੈਂਟ ਨੇ ਜਿਹੜੇ ਉਹਨਾਂ ਦੇ ਕੰਟਰੋਲ 'ਚ ਨੇ ਜਾਂ ਪੂਰੀ ਤਰ੍ਹਾਂ ਉਹਨਾਂ ਦੇ ਕੰਟਰੋਲ 'ਚ ਨੇ ਉਹ ਕਿਹੜੇ ਡਿਪਾਰਟਮੈਂਟ ਨੇ ਦੇਖੋ ਫੈਡਰਲ ਗਵਰਨਮੈਂਟ ਜਿਹੜੀ ਹੈਗੀ ਆ ਟ੍ਰੇਡ ਐਂਡ ਕਾਮਰਸ ਜਿਹੜਾ ਇੰਟਰ ਪ੍ਰੋਵਿੰਸ਼ੀਅਲ ਜਾਂ ਇੰਟਰਨੈਸ਼ਨਲ ਟ੍ਰੇਡ ਹੈਗਾ ਆ ਜਿਹੜਾ ਕਿਹੜੀ ਚੀਜ਼ ਇਕੋਨਮੀ ਪ੍ਰੋਵਿੰਸ਼ੀਅਲੀ ਕਿਸ ਤਰ੍ਹਾਂ ਚਲਾਉਣੀ ਹੈ ਕਿਹੜੀ ਚੀਜ਼ ਇੱਥੇ ਮੈਨੂਫੈਕਚਰ ਹੋਣੀ ਆ ਕਿਹੜੀ ਸੇਲ ਹੋ ਸਕਦੀ ਹੈ ਕਿਹੜੀ ਨਹੀਂ ਹੋ ਸਕਦੀ ਦੈਟਸ ਈਵਨ ਇਨ ਅੰਡਰ ਪ੍ਰੋਵਿੰਸ਼ੀਅਲ ਸੋ many things ਤੁਹਾਡੀ ਜੌਬਸ ਕਿਸ ਤਰ੍ਹਾਂ ਰੈਗੂਲੇਟ ਕੀਤੀਆਂ ਜਾ ਰਹੀਆਂ ਨੇ ਡੇ ਟੂ ਡੇ ਤੁਹਾਡੇ ਪਰਸਨਲ ਪ੍ਰਾਈਵੇਟ ਕੰਟਰੈਕਟਸ ਕਿਸੇ ਦੇ ਨਾਲ a lot of those things are all provincial things ਪਰ ਜਿਹੜੀ ਟ੍ਰੇਡ ਐਂਡ ਕਾਮਰਸ ਇੰਟਰਨੈਸ਼ਨਲੀ ਹੁੰਦੀ ਹੈਗੀ ਆ that is federal government ਜੋ ਬੈਂਕ ਐਂਡ ਮੋਨੇਟਰੀ ਪਾਲਿਸੀ ਹੈਗੀ ਆ ਉਹ ਫੈਡਰਲ ਗਵਰਨਮੈਂਟ ਆ ਦੇਸ਼ ਦੀ ਸੁਰੱਖਿਆ military those are federal issues foreign relations is a federal issue policing powers ਕੁਛ divided ਹੈਗੇ ਨੇ ਉਹ ਸ਼ੇਅਰ ਕੀਤੇ ਜਾਂਦੇ ਹੈਗੇ ਆ ਕਿਉਂਕਿ we have a federal RCMP ਉਹ RCMP ਨੂੰ ਕੰਟਰੈਕਟ ਵੀ ਕੁਛ ਪ੍ਰੋਵਿੰਸਿਸ ਦੇ ਵਿੱਚ ਕੀਤਾ ਜਾਂਦਾ ਹੈਗਾ ਜਿਨ੍ਹਾਂ ਦੀ ਆਪਦੀ ਪੁਲਿਸ ਸਰਵਿਸ ਨਹੀਂ ਹੈਗੀ ਜਿਸ ਤਰ੍ਹਾਂ ontario ਦੇ ਵਿੱਚ ਨਹੀਂ ਕੀਤਾ ਜਾਂਦਾ ਕਿਉਂਕਿ ontario ਦੇ ਕੋਲ OPP ਹੈਗੀ ਆ ਆਪਦੀ ਪ੍ਰੋਵਿੰਸ਼ੀਅਲ ਸਰਵਿਸ ਐਂਡ ਦੈਨ ਮਿਊਨਿਸਪਲ ਲੈਵਲ 'ਤੇ ਵੀ ਪੁਲਿਸਿੰਗ ਹੈਗੀ ਆ ਔਰ ਰੀਜਨਲ ਲੈਵਲ 'ਤੇ ਇੱਥੇ ਜਿਸ ਤਰ੍ਹਾਂ ਪੀਲ ਰੀਜਨਲ ਪੁਲਿਸ ਹੈਗੀ ਆ ਐਂਡ RCMP ਦਾ ਕੀ ਕੰਮ ਹੁੰਦਾ ਮੇਨਲੀ ਐਂਡ RCMP ਦਾ ਕੰਮ ਹੈਗਾ ਫੈਡਰਲ ਜੁਰਿਸਡਿਕਸ਼ਨ ਦੇ ਥੱਲੇ ਜਿਹੜੀਆਂ ਇਸ਼ੂਜ਼ ਆਉਂਦੀਆਂ ਹੈਗੀਆਂ ਨੇ ਜਾਂ ਜੇ ਕੋਈ ਇੰਟਰ ਪ੍ਰੋਵਿੰਸ਼ੀਅਲ ਵੱਡੀ ਇਸ਼ੂ ਆਉਂਦੀ ਹੈਗੀ ਆ ਜਾਂ ਕੋਈ ਚੀਜ਼ ਬਾਹਰੋਂ ਕੋਈ ਹੋਰ ਮੁਲਕ ਦੇ ਵਿੱਚੋਂ ਆਉਂਦੀ ਹੈਗੀ ਆ ਉਹ ਉਸ ਚੀਜ਼ ਦੇ ਵਿੱਚ ਡੈਫੀਨੇਟਲੀ ਉਹਨਾਂ ਦਾ ਲਿੰਕ ਹੈਗਾ ਦੂਸਰੀ ਲੋਕਲ ਪੁਲਿਸਿੰਗ ਏਜੰਸੀਜ਼ ਦੇ ਨਾਲ ਰਲ ਮਿਲ ਕੇ ਉਸ ਇਸ਼ੂਜ਼ 'ਤੇ ਕੰਮ ਕਰਨਾ ਜਾਂ ਉਹਨਾਂ ਨੂੰ ਅਲਰਟ ਕਰਨਾ ਪਰ ਜਿਹੜੀ ਲੋਕਲ ਇਨਫੋਰਸਮੈਂਟ ਹੁੰਦੀ ਆ ਐਂਡ ਮੋਸਟ ਪੁਲਿਸਿੰਗ ਪਾਵਰਸ ਇਟਸ ਡਨ ਬਾਈ ਦ ਪ੍ਰੋਵਿੰਸ਼ੀਅਲ ਅਥਾਰਟੀ ਸੋ BC ਦਾ ਜੇ ਹਿਸਾਬ ਲਾ ਲਓ ਉਹ ਕਾਫੀ different ਹੈਗਾ ਕਿਉਂਕਿ ਉਹ RCMP ਨੂੰ contract services ਤੇ use ਕਰਦੇ ਹੈਗੇ ਆ right so that issue can get a little bit confusing ਜਿਸ ਤਰ੍ਹਾਂ ਮੈਂ ਕਿਹਾ immigration and citizenship ਸਾਡੇ ਥੱਲੇ ਆਉਂਦਾ ਹੈਗਾ ਆ the pension plan is regulated by the government of Canada ਪਰ ਜਿਹੜੀਆਂ social services ਹੈਗੀਆਂ ਨੇ ਉਹ province ਦਿੰਦੀ ਹੈਗੀ ਆ so even welfare and Ontario works ਇੱਥੇ ਕਿਹਾ ਜਾਂਦਾ ਹੈਗਾ ਆ Ontario ਦੇ ਵਿੱਚ ਐਂਡ ਬਾਕੀ ਸੋਸ਼ਲ ਏਜੰਸੀਜ਼ ਜਿਹੜੀਆਂ ਹੈਗੀਆਂ ਨੇ ਉਹ ਪ੍ਰੋਵਿੰਸ਼ੀਅਲ ਰੈਗੂਲੇਸ਼ਨਸ ਥੱਲੇ ਹੁੰਦੀਆਂ ਜਿਹੜੀ ਮਿਊਨਿਸਪੈਲਿਟੀਜ਼ ਵੀ ਐਕਚੁਅਲੀ ਹੈਗੀਆਂ ਨੇ ਉਹ ਵੀ ਵੈਸੇ ਪ੍ਰੋਵਿੰਸ ਦੇ ਥੱਲੇ ਆਉਂਦੀਆਂ ਹੈਗੀਆਂ ਨੇ ਕਿਉਂਕਿ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਤਾਂ ਸਿਰਫ 2 ਜੁਰਿਸਡਿਕਸ਼ਨਸ ਡਿਵਾਈਡ ਕੀਤੀਆਂ ਗਈਆਂ ਹੈਗੀਆਂ ਨੇ ਇੱਕ ਫੈਡਰਲ ਐਂਡ ਇੱਕ ਪ੍ਰੋਵਿੰਸ਼ੀਅਲ ਦੇ ਥੱਲੇ ਮਿਊਨਿਸਪੈਲਿਟੀਜ਼ ਐਂਡ ਰੀਜਨਸ ਐਂਡ ਉਹ ਸਟਰਕਚਰਸ ਹੁੰਦੇ ਆ ਗਵਰਨਮੈਂਟ ਦਾ ਡਾਇਰੈਕਟ ਜਿਹੜਾ ਕੰਟਰੋਲ ਮਿਊਨਿਸਪੈਲਿਟੀ ਤੇ ਕੋਈ ਨਹੀਂ ਹੁੰਦਾ ਉਹਨਾਂ ਦਾ ਜਿਹੜਾ ਉਹਨਾਂ ਦੇ ਜਿਹੜਾ ਐਕਟ ਹੈ ਉਹ ਸਾਰਾ ਕੁਛ ਉਹ ਪ੍ਰੋਵਿੰਸ਼ੀਅਲ ਲੈਵਲ ਤੇ ਬਣਿਆ ਸਾਰੇ ਉਹ ਐਕਟ ਜਿਹੜਾ ਮਿਊਨਿਸਪੈਲਿਟੀਜ਼ ਨੂੰ ਕੰਟਰੋਲ ਕਰਦਾ ਕਿ ਕਿਸ ਤਰ੍ਹਾਂ ਉਹਦਾ ਕਨਸਟੀਟਿਊਸ਼ਨ ਜਾਂ ਕਿਸ ਤਰ੍ਹਾਂ ਉਹ ਫਾਰਮ ਹੋਣਗੀਆਂ ਉਹ ਸਾਰਾ ਪ੍ਰੋਵਿੰਸ਼ੀਅਲੀ ਕ੍ਰੀਏਟਡ ਸਿਸਟਮ ਹੈਗਾ ਉਸ ਹਿਸਾਬ ਨਾਲ ਤਾਂ ਵਿਦਨ ਕੰਟਰੀ ਜੇ ਗੱਲ ਕਰੀਏ ਜਿਹੜੀਆਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਮੋਰ ਪਾਵਰਫੁਲ ਨੇ ਬਜਾਏ ਕਿ ਫੈਡਰਲ ਗਵਰਨਮੈਂਟ ਦੇ
I think in a lot of areas ਜਿੱਥੇ ਉਹਨਾਂ ਦੀ ਪਾਵਰ ਹੈਗੀ ਆ ਉਹ ਕੰਪਲੀਟਲੀ ਪਾਵਰਫੁਲ ਹੈਗੀਆਂ ਨੇ ਸੋ I think ਇਹ ਚੀਜ਼ ਸਮਝੀ ਜਾਣੀ ਚਾਹੀਦੀ ਹੈ ਇਟਸ ਨਾਟ ਰੀਲੀ ਅ ਕੰਪੈਰੀਜ਼ਨ ਵੀ ਕੌਣ ਕਿਹੜਾ ਜ਼ਿਆਦਾ ਪਾਵਰਫੁਲ ਹੈਗਾ ਆ ਪਰ ਜਿਹੜੀ ਚੀਜ਼ ਉਹਨਾਂ ਦੇ ਜੁਰਿਸਡਿਕਸ਼ਨ ਦੇ ਵਿੱਚ ਆਉਂਦੀ ਹੈਗੀ ਆ ਉਹਦੇ ਵਿੱਚ ਉਹ ਕੰਪਲੀਟਲੀ ਪਾਵਰਫੁਲ ਹੈਗੇ ਆ ਜਿਹੜੀ ਚੀਜ਼ ਸਾਡੀ ਜੁਰਿਸਡਿਕਸ਼ਨ ਦੇ ਵਿੱਚ ਆਉਂਦੀ ਆ ਉਹਦੇ ਤੇ ਸਾਡਾ ਕੰਪਲੀਟ ਪਾਵਰ ਹੈਗਾ ਇਮੀਗ੍ਰੇਸ਼ਨ ਥੋੜਾ ਜਿਹਾ ਸੌਖਾ ਇਸ ਤਰੀਕੇ ਨਾਲ ਵੀ ਸਮਝ ਸਕਦੇ ਹਾਂ ਕਿਉਂਕਿ ਅਸੀਂ ਜਿੱਥੋਂ ਆਏ ਹਾਂ ਸਾਊਥ ਏਸ਼ੀਆ 'ਚ ਉੱਥੇ ਜਿਹੜੇ ਸਟੇਟਸ ਦੀ ਪ੍ਰੋਵਿੰਸ ਦੀ ਆਟੋਨਮੀ ਖੁਦ ਮੁਖਤਾਰੀ ਦੀ ਗੱਲ ਬੜੀ ਹੁੰਦੀ ਹੈ ਇਹਦੇ ਬਾਰੇ ਕੁਝ ਲੋਕ ਸਹਿਮਤ ਹੁੰਦੇ ਨੇ ਕੁਝ ਸਹਿਮਤ ਨਹੀਂ ਹੁੰਦੇ ਪਰ ਜੇ ਰੀਅਲ ਸੈਂਸ ਦੇ ਵਿੱਚ ਪ੍ਰੋਵਿੰਸ ਦੀ ਆਟੋਨਮੀ ਦੇਖਣੀ ਹੋਵੇ ਤੇ ਉਹ ਅਸੀਂ ਕਹਿ ਸਕਦੇ ਹਾਂ ਕਿ ਇਹ ਮੁਲਕ ਜਿਹੜਾ ਹੈ ਇੱਥੇ ਕੰਪਲੀਟ ਆਟੋਨਮੀ ਪ੍ਰੋਵਿੰਸਿਸ ਕੋਲ ਹੈ ਉਹਨਾਂ ਕੋਲ ਪੂਰੇ ਇਖਤਿਆਰ ਨੇ ਈਵਨ ਉਹਨਾਂ ਦਾ ਫਲੈਗ ਵੀ ਆਪਣਾ ਹੁੰਦਾ ਬਿਲਕੁਲ ਫਲੈਗ ਆਪਣਾ ਹੁੰਦਾ ਆ ਯੈਸ ਦੇ ਡੂ ਹੈਵ ਅਟੋਨਮੀ ਓਵਰ ਦੋਜ਼ ਥਿੰਗਸ ਉਹ ਡਿਮਾਂਡ ਵੀ ਕਰ ਸਕਦੇ ਹੈਗੇ ਨੇ ਫੈਡਰਲ ਗਵਰਨਮੈਂਟ ਤੋਂ ਸਪੋਰਟ ਫॉर ਡਿਫਰੈਂਟ ਇਸ਼ੂਜ਼ ਪਰ ਟੈਕਸਿੰਗ ਪਾਵਰ ਵੀ ਹੈਗਾ ਪ੍ਰੋਵਿੰਸ ਦੇ ਕੋਲ ਡਾਇਰੈਕਟ ਟੈਕਸਿੰਗ ਪਾਵਰ ਜੋ ਟੈਕਸ ਖਾਸ ਕਰਕੇ ਮੋਸਟ ਟੈਕਸ HST ਹੈਗੀ ਆ ਉਹ ਪ੍ਰੋਵਿੰਸ ਲਾਉਂਦੀ ਹੈਗੀ ਆ ਡਾਇਰੈਕਟ ਟੈਕਸ ਵੀ ਤੁਹਾਡੇ ਇਨਕਮ ਚੋਂ ਨਿਕਲਦਾ ਹੈਗਾ ਆ ਸਿਟੀ ਵੀ ਟੈਕਸ ਲਾਉਂਦੀ ਹੈਗੀ ਆ ਜਿਸ ਤਰ੍ਹਾਂ ਤੁਹਾਡਾ ਪ੍ਰੋਪਰਟੀ ਦਾ ਟੈਕਸ ਆ ਸਕੂਲ ਦਾ ਟੈਕਸ ਨਿਕਲਦਾ ਹੈਗਾ ਉਹਦੇ ਵਿੱਚੋਂ ਉਹਨਾਂ ਦੇ ਹੋਰ ਸਰਵਿਸ ਫੀਸ ਵੀ ਹੈਗੀਆਂ ਨੇ And so those are a lot of the issues that come up at the door too be property tax kinna hega ya ja insurance de rates ki hege ne ov financial structure jo business structures hege ne incorporate jede mostly businesses hoye ne o provincial laws de thalle hoye ne kuch federal jurisdiction de thalle corporations hegiyan ne federally regulated jo bodies hegiyan ne and those federally regulated jobs are like the banking sector jeda apna postal service hega mailing ਲਈ so je tusi kitte ਚਿੱਠੀ ਭੇਜ ਰਹੇ ਹੋ ਉਹ ਫੈਡਰਲ ਗਵਰਨਮੈਂਟ ਦੇ ਥੱਲੇ ਹੈਗੀ ਆ ਜੋ ਮੇਲ ਬਾਕਸ ਦੇ ਵਿੱਚ ਤੁਹਾਡੀ ਕਿੱਥੇ ਹੈਗਾ ਆ ਲੋਕੇਟਡ ਉਹ ਵੀ ਇੱਕ ਫੈਡਰਲ ਇਸ਼ੂ ਹੈਗਾ ਆ ਜੋ ਏਵੀਏਸ਼ਨ ਆ ਜੋ aviation initially I believe constitution ਦੇ ਥੱਲੇ explicitly ਲਿਖਿਆ ਨਹੀਂ ਗਿਆ ਸੀ ਪਰ ਕਿਉਂਕਿ ਉਹ ਲਿਖਿਆ ਨਹੀਂ ਗਿਆ ਸੀ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੈਗੀਆਂ ਨੇ ਜਿੱਥੇ you would say that ਫੈਡਰਲ ਗਵਰਨਮੈਂਟ ਦੀ ਜੁਰਿਸਡਿਕਸ਼ਨ ਬਣ ਜਾਂਦੀ ਹੈਗੀ ਆ ਜਿਹੜੀ ਚੀਜ਼ਾਂ ਕਈ ਵਾਰ ਐਕਸਪਲਿਸਿਟ ਨਹੀਂ ਕਹੀਆਂ ਗਈਆਂ ਜਾਂ ਕਈ ਵਾਰ ਕੋਰਟ ਮੈਟਰ ਬਣ ਜਾਂਦਾ ਹੈਗਾ ਆ ਉਹਦੇ 'ਤੇ ਡਿਸਾਈਡ ਕਰਨਾ ਵੀ ਇਹ ਵਾਕਈ ਹੀ ਇੱਕ ਲੋਕਲ ਟਾਈਪ ਆਫ ਇਸ਼ੂ ਹੈਗਾ ਆ ਪ੍ਰੋਵਿੰਸ ਦੇ ਵਿੱਚ ਜਿਹੜਾ ਆਉਂਦਾ ਹੈਗਾ ਕਿ ਇਸ ਦਾ ਫੈਡਰਲ ਦੇ ਵਿੱਚ ਹੈਗਾ ਕਿਉਂਕਿ ਓਬਵੀਅਸਲੀ ਉਸ ਟਾਈਮ 'ਤੇ ਕੌਨਸਟੀਟਿਊਸ਼ਨ ਨੇ ਮੇਬੀ ਸਾਰੀ ਲਿਸਟ ਕੰਪਲੀਟ ਨਹੀਂ ਬਣਾਈ ਸੀ ਪਰ aviation is under that water ਤੇ ਜੋ boating vagara oh hundi hegi those regulations are under us as well so I would say ਇਹ ਚੀਜ਼ਾਂ ਬਾਰੇ ਬਹੁਤ ਘੱਟ ਮੈਨੂੰ ਕੋਈ ਸਵਾਲ ਪੁੱਛਦਾ ਹੈਗਾ ਆ aviation issues ਤੇ ਜਾਂ marine land ਜਾਂ fisheries ਦੇ ਵੀ ਕੁਝ divisions ਹੈਗੇ parks ਨੂੰ ਜੇ ਲੈ ਲਓ ਆਪਣੇ ਜਿਹੜੇ city parks ਨੇ ਉਹ obviously city ਥੱਲੇ ਆਉਂਦੇ ਹੈਗੇ ਆ ਪਰ there are some parks ਜਿਹੜੇ federal parks ਹੈਗੇ ਆ ਇਸ ਕੰਟਰੀ ਦੇ ਵਿੱਚ and ਕੁਝ provincial parks ਵੀ ਹੈਗੇ ਆ ਜਿੱਥੇ ਲੋਕ ਕੈਂਪਿੰਗ ਵਗੈਰਾ ਜਾਂਦੇ ਹੈਗੇ ਆ ਸੋ ਉਹ ਤੁਹਾਨੂੰ ਵੈਸੇ ਸਾਈਨ ਦੇ ਕਰਕੇ ਪਤਾ ਲੱਗ ਜੂਗਾ ਵੀ ਇਹ federal territory 'ਚ ਆਉਂਦੇ ਹੈਗੇ ਆ ਕਿ ਨਹੀਂ and roads ਵੀ divided jurisdiction ਹੈਗੇ ਨੇ ਆਪਣੇ province ਦੇ ਵਿੱਚ major highways ਜਿਹੜੇ ਚੱਲਦੇ ਨੇ ਉਹ provincial responsibility ਆ ਜਿਹੜੇ city ਦੇ ਵਿੱਚ local roads ਛੋਟੀਆਂ roads ਚੱਲਦੀਆਂ ਨੇ ਉਹ ਰੀਜਨ ਜਾਂ ਸਿਟੀ ਦੀ ਰਿਸਪੌਂਸਿਬਿਲਿਟੀ ਹੈ ਅਤੇ ਕੁਝ ਫੈਡਰਲ ਹਾਈਵੇਜ਼ ਵੀ ਹੈ ਜਿਹੜੀਆਂ ਇਸ ਮੁਲਕ ਨੂੰ ਜੋੜਦੀਆਂ ਨੇ ਜਾਂ ਜਿਹੜੀ ਰੇਲਵੇ ਲਾਈਨ ਹੈਗੀ ਆ ਉਹ ਵੀ ਇੱਕ ਫੈਡਰਲ ਇਸ਼ੂ ਆ ਸੋ ਰੇਲਵੇ ਇਸ਼ੂਜ਼ ਆਰ ਆਲਸੋ ਇਸ ਸਿਚੁਏਸ਼ਨ 'ਚ ਬੜਾ ਕਨਫਿਊਜ਼ਿੰਗ ਹੋ ਸਕਦਾ ਆਮ ਬੰਦੇ ਵਾਸਤੇ ਕਿ ਇੱਕ MP ਦਾ ਕੀ ਰੋਲ ਹੁੰਦਾ ਸੋ ਥੋੜ੍ਹਾ ਉਹਦੇ ਬਾਰੇ ਅਸੀਂ ਡੀਟੇਲ 'ਚ ਗੱਲਬਾਤ ਕਰਾਂਗੇ ਰੂਬੀ ਜੀ ਜਿਵੇਂ ਆਪਾਂ ਗੱਲ ਕਰ ਰਹੇ ਸੀ ਪਹਿਲਾਂ MP ਦੇ ਰੋਲ ਨੂੰ ਲੈ ਕੇ ਬੜਾ ਕਨਫਿਊਜ਼ਨ ਰਹਿੰਦਾ ਕਿ ਵੀ MP ਦਾ ਅਸਲ 'ਚ ਕੰਮ ਕੀ ਹੁੰਦਾ ਆਪਣੀ ਰਾਈਡਿੰਗ 'ਚ ਤੁਸੀਂ ਆਪਣੇ ਸ਼ਬਦਾਂ 'ਚ ਕਿਵੇਂ ਡਿਫਾਈਨ ਕਰੋਗੇ ਕਿ ਕੀ ਕੰਮ ਹੁੰਦਾ MP ਦਾ ਦੇਖੋ ਰੋਲਸ ਤਾਂ ਸਾਡੇ ਕਾਫੀ ਹੈਗੇ ਨੇ ਕਿਉਂਕਿ we belong to a party as well ਜਿਸ ਤਰ੍ਹਾਂ ਤੁਸੀਂ ਕਿਹਾ ਹੈਗਾ and so we have that role in terms of our party role ਸਾਡੀ ਰਾਈਡਿੰਗ ਨੂੰ ਐਕਟਿਵ ਰੱਖਣਾ ਇੱਥੇ ਗਰਾਊਂਡ 'ਤੇ ਨੈਕਸਟ ਇਲੈਕਸ਼ਨ ਲਈ ਆਪਣੇ ਆਪ ਨੂੰ ਪ੍ਰੀਪੇਅਰਡ ਰੱਖਣਾ but that's not an MP role that is the political side of the role ਜਿਹੜਾ MP role ਹੈਗਾ ਉਹ ਮੇਨਲੀ ਦੋ ਹਿੱਸਿਆਂ 'ਚ ਡਿਵਾਈਡਡ ਆ ਇੱਕ ਤਾਂ ਸਾਡਾ ਜਿਹੜਾ ਰੋਲ ਆਟਵਾ ਦੇ ਵਿੱਚ ਹੈਗਾ ਇੱਕ ਲੈਜਿਸਲੇਟਿਵ ਕਾਨੂੰਨ ਬਣਾਉਣ ਦਾ ਸਾਡਾ ਰੋਲ ਹੈਗਾ ਆ that is the main role that we have we're lawmakers and
ਜੋ ਰਾਈਡਿੰਗ ਦੇ ਵਿੱਚ ਰੋਲ ਹੈਗਾ ਆ ਉਹ ਹੈਗਾ ਆ ਵੀ ਰਾਈਡਿੰਗ ਦੇ ਵਿੱਚ ਇੰਗੇਜ ਰਹਿਣਾ, ਆਪਦੀ ਇਸ਼ੂਜ਼ ਜੋ ਤੁਹਾਡੇ ਰਾਈਡਿੰਗ ਦੇ ਉੱਠਦੇ ਹੈਗੇ ਆ ਉਹ ਇਸ਼ੂਜ਼ ਨੂੰ ਆਟੋਆ ਤੱਕ ਲੈ ਕੇ ਜਾਣਦੇ, ਰਾਈਟ? ਸੋ ਵੈਨ ਵੀ ਆਰ ਹੀਅਰ ਇਨ ਆਰ ਰਾਈਡਿੰਗ, ਜਿਸ ਤਰ੍ਹਾਂ ਸਮਰ ਬ੍ਰੇਕ ਜਦੋਂ ਹੁੰਦੀ ਹੈਗੀ ਆ ਮੋਸਟਲੀ ਜੁਲਾਈ ਐਂਡ ਅਗਸਤ ਦੇ ਮਹੀਨਿਆਂ ਦੇ ਵਿੱਚ, you will see federal MPs here a lot. Social programs ਦੇ ਵਿੱਚ ਜਾਂਦੇ, ਕੋਈ community programs ਦੇ ਵਿੱਚ, ਕੋਈ office times ਵੀ ਉਹਨਾਂ ਦੇ ਵਧੇ ਹੋਏ ਦੇਖੋਗੇ ਤੁਸੀਂ। I am daily in my ਜੋ ਮੇਰਾ ਰਾਈਡਿੰਗ ਦਾ ਆਫਿਸ ਹੈਗਾ ਆ, ਐਂਡ ਉੱਥੇ ਲੋਕ ਡਿਫਰੈਂਟ ਇਸ਼ੂਜ਼ ਲੈ ਕੇ ਆਉਂਦੇ ਹੈਗੇ ਆ ਉਹਦੇ ਲਈ ਅਪਾਇੰਟਮੈਂਟ ਜਾਂ ਵਾਕ ਇਨ ਕਈ ਲੋਕ ਆਉਂਦੇ ਹੈਗੇ ਆ। ਕੁਛ ਤਾਂ ਇੱਕ ਤਾਂ ਇਹ ਇਸ਼ੂ ਹੈ ਨਾ ਵੀ ਜਿਹੜੀਆਂ ਫੈਡਰਲ ਗਵਰਨਮੈਂਟ ਦੀਆਂ ਪਾਲਿਸੀਜ਼ ਨੇ ਉਹਨਾਂ ਨੂੰ ਲੈ ਕੇ ਲੋਕ ਕੀ ਸੋਚਦੇ ਨੇ, ਉਹ ਫੀਡਬੈਕ ਤੁਹਾਡੇ ਕੋਲ ਆਉਂਦੀ, ਤੁਸੀਂ ਉਹਨੂੰ ਅੱਗੇ ਲੈ ਕੇ ਜਾਣਾ। ਐਬਸੋਲੂਟਲੀ। ਪਰ ਜਿਹੜੇ ਕੰਮ ਨੇ, ਜਿਵੇਂ ਕੋਈ ਬੰਦਾ ਜਾਂਦਾ ਹੈ ਆਪਣਾ ਆਫਿਸ 'ਚ ਕੰਮ ਲੈ ਕੇ ਵੀ ਮੇਰਾ ਇਹ ਕੰਮ ਹੈ, ਉਹ ਕਿਸ ਤਰ੍ਹਾਂ ਦੇ ਕੰਮ ਤੁਹਾਡਾ ਆਫਿਸ ਕਰ ਸਕਦਾ ਹੁੰਦਾ, ਜਿਹੜਾ MP ਦਾ ਆਫਿਸ ਹੈ, ਕਿਸੇ ਵੀ MP ਦਾ ਆਫਿਸ? ਸੋ ਇਸ ਇਸ਼ੂ ਨੂੰ ਹੀ ਲੈ ਕੇ ਅਸੀਂ ਕਾਫੀ ਚਿਰ ਪਹਿਲਾਂ ਮੇਲਿੰਗਸ ਵੀ ਕੱਢੀਆਂ ਹੈਗੀਆਂ ਨੇ ਲੋਕਾਂ ਦੀ ਕਨਫਿਊਜ਼ਨ ਹਟਾਉਣ ਲਈ। ਸੋਸ਼ਲ ਮੀਡੀਆ 'ਤੇ ਵੀ ਚਾਰਟ ਇੱਕ ਪਾਇਆ ਹੈਗਾ ਸੋ ਦੈਟ ਲੋਕ ਅੰਡਰਸਟੈਂਡ ਕਰ ਸਕਣ ਬੈਟਰ। ਆਈ ਵੁੱਡ ਸੇ ਮੇਰੇ ਆਫਿਸ ਦੇ ਵਿੱਚ ਖਾਸ ਕਰਕੇ ਜੋ ਲਿਸਟ ਅਸੀਂ ਬਣਾਈ ਸੀ, ਮੋਸਟਲੀ ਪੀਪਲ ਡੂ ਕਮ ਫॉर ਇਮੀਗ੍ਰੇਸ਼ਨ ਮੈਟਰਸ, ਸਿਟੀਜ਼ਨਸ਼ਿਪ ਮੈਟਰਸ, ਜਿਸ ਤਰ੍ਹਾਂ ਆਈ ਥਿੰਕ ਕਾਫੀ ਲੋਕ ਸੁਣ ਕੇ ਹੈਰਾਨ ਨਹੀਂ ਹੋਣਗੇ ਬਿਕਾਜ਼ ਦੇ ਨੋ ਵੀ ਇਹ ਇਸ਼ੂ ਫੈਡਰਲ ਗਵਰਨਮੈਂਟ ਦੇ ਨਾਲ ਜੁੜਿਆ ਹੋਇਆ ਜਾਂ ਕੋਈ ਹੋਰ ਇਸ਼ੂ ਹੈ ਉਹਦੇ ਲਈ ਤਾਂ ਤੁਹਾਡੇ ਕੋਲ ਹੀ ਆਓ ਵੀਜ਼ੇ ਦਾ। ਪਰ ਇਮੀਗ੍ਰੇਸ਼ਨ ਦੇ ਇਸ਼ੂਜ਼ ਵੀ, ਐਮਪਲੋਇਰਸ ਵੀ, ਵਰਕ ਪਰਮਿਟਸ ਐਂਡ ਜਿਹੜਾ ਪੱਕੀ ਇਮੀਗ੍ਰੇਸ਼ਨ ਦੇ ਇਸ਼ੂਜ਼ ਹੁੰਦੇ ਹੈਗੇ ਨੇ, ਐਕਚੁਅਲ ਇਮੀਗ੍ਰੇਸ਼ਨ। CRA ਇਜ਼ ਅ ਫੈਡਰਲ ਡਿਪਾਰਟਮੈਂਟ, ਸੋ ਜੋ ਤੁਹਾਡਾ ਇਨਕਮ ਟੈਕਸ ਰਿਟਰਨ ਕੀਤਾ ਜਾਂਦਾ ਉਹਦੇ ਵਿੱਚ ਕਈ ਵਾਰ ਇਸ਼ੂਜ਼ ਤੁਸੀਂ ਸਿੱਧਾ CRA ਨੂੰ ਕੰਟੈਕਟ ਕਰ ਸਕਦੇ ਹੋ। ਉਹਨਾਂ ਕੋਲ ਕਸਟਮਰ ਸਰਵਿਸ ਏਜੰਟਸ ਹੈਗੇ ਨੇ। ਉਹ ਫਰਸਟ ਐਂਡ ਫੋਰਮੋਸਟ ਤਾਂ ਤੁਹਾਨੂੰ ਉਹ ਕਰਨਾ ਚਾਹੀਦਾ ਹੈਗਾ ਆ। ਜੇ ਤੁਹਾਡਾ ਇਸ਼ੂ ਉਸ ਲੈਵਲ 'ਤੇ ਚੱਲਿਆ ਜਾਂਦਾ ਵੀ ਤੁਹਾਤੋਂ ਸੋਲਵ ਨਹੀਂ ਹੋ ਰਿਹਾ ਹੈਗਾ ਡਾਇਰੈਕਟਲੀ CRA ਦੇ ਨਾਲ, ਦੈਨ ਵੀ ਡੂ ਹੈਵ ਸਮ ਪੀਪਲ ਕਮ ਵਿਥ ਡਿਫਰੈਂਟ ਇਸ਼ੂਜ਼ ਵੀ। ਕੋਈ ਪੇਮੈਂਟ ਪਲਾਨ ਬਣਾਇਆ ਜਾ ਸਕਦਾ, ਕੋਈ ਨੈਗੋਸ਼ੀਏਸ਼ਨ ਕੀ CRA ਦੇ ਨਾਲ ਕੀਤੀ ਜਾ ਸਕਦੀ ਆ। ਕੈਨੇਡਾ ਚਾਈਲਡ ਬੈਨੀਫਿਟ ਕੈਨੇਡੀਅਨ ਗਵਰਨਮੈਂਟ ਦਿੰਦੀ ਹੈਗੀ ਆ, ਸੋ ਉਸ ਦੇ ਕਈ ਵਾਰ ਕੋਈ ਕੰਪਲੀਕੇਸ਼ਨ ਕਿਸੇ ਨੂੰ ਆਏ ਹੁੰਦੇ ਆ, ਉਸ ਨੂੰ ਲੈ ਕੇ ਆ ਜਾਂਦੇ ਆ। ਪਰ ਉਹਦੇ ਲਈ ਵੀ ਇੱਕ ਬਾਡੀ ਬਣੀ ਹੋਈ ਆ ਵਿਚ ਇਜ਼ ਸਰਵਿਸ ਕੈਨੇਡਾ। ਸੋ ਸਰਵਿਸ ਕੈਨੇਡਾ ਦੇ ਜਿਹੜੇ ਸਾਡੇ ਆਫਿਸ ਨੇ, ਜਿਸ ਤਰ੍ਹਾਂ ਸਰਵਿਸ ontario ਦੇ ਵੀ ਆਫਿਸ ਹੈਗੇ ਨੇ, ਇਹਨਾਂ ਦੇ ਜੋ ਤੁਸੀਂ ਲੋਕੇਸ਼ਨਸ ਜ਼ਰੂਰ ਬਰੈਂਪਟਨ ਦੇ ਵਿੱਚ ਦੇਖੀਆਂ ਹੋਣਗੀਆਂ, ਇਹ ਆਫਿਸਿਸ ਦੇ ਵਿੱਚ ਸਰਵਿਸ ontario ਲਿਖਿਆ ਹੁੰਦਾ ਤੇ ਸਰਵਿਸ ਕੈਨੇਡਾ। ਸੋ ਜਿਹੜੇ ਚੀਜ਼ਾਂ ਲਈ ਤੁਸੀਂ ਸਰਵਿਸ ontario ਦੇ ਵਿੱਚ ਜਾਂਦੇ ਹੋ ਉਹ ਆਬਵੀਅਸਲੀ ontario ਦੀ ਗਵਰਨਮੈਂਟ ਕੰਟਰੋਲ ਕਰਦੀ ਆ। ਸੋ ਲਾਇਸੈਂਸਿੰਗ, your driver's license and Ontario works, like I said, are some big things. But federal government passports ਨੂੰ ਕੰਟਰੋਲ ਕਰਦੀ ਹੈਗੀ ਆ, ਜਿਹੜਾ ਤੁਹਾਡਾ ਇੰਟਰਨੈਸ਼ਨਲ ਡਾਕੂਮੈਂਟ ਆ, CCB ਚਾਈਲਡ ਬੈਨੀਫਿਟ, GIS ਜੋ ਪੈਨਸ਼ਨ ਸੀਨੀਅਰਸ ਜਾਂ OAS ਮਿਲਦੀ ਹੈਗੀ ਆ, ਉਹ ਟਾਈਪ ਆਫ ਇਸ਼ੂਜ਼ ਤੁਸੀਂ ਸਰਵਿਸ ਕੈਨੇਡਾ ਲੈ ਕੇ ਜਾ ਸਕਦੇ ਹੈਗੇ ਹੋ। ਜੋ ਫੈਡਰਲ student loans again, Canada student loans, sometimes people have some issues they want their federal MP to advocate on their behalf for, so ਉਹ ਵੀ issue ਕਦੇ ਆਉਂਦਾ ਹੈਗਾ ਆ। ਪਰ ਉਹ ਵੀ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਜਿਹੜਾ ਲੋਨ ਮਿਲਦਾ ਹੈਗਾ ਸਟੂਡੈਂਟਸ ਨੂੰ, ਉਹਦਾ ਇੱਕ ontario ਹਿੱਸਾ ਹੈਗਾ ਆ, ਜਾਂ ਹੋਰ ਪ੍ਰੋਵਿੰਸਿਸ ਦੇ ਵਿੱਚ ਉਹਨਾਂ ਦੀ ਪ੍ਰੋਵਿੰਸਿਸ ਦਿੰਦੀਆਂ ਹੋਣਗੀਆਂ ਕੋਈ ਨਾ ਕੋਈ ਬੈਨੀਫਿਟ, ਐਂਡ ਇੱਕ ਫੈਡਰਲ ਹਿੱਸਾ ਹੈਗਾ। ਬਟ ਆਈ ਵੁੱਡ ਸੇ ਅ ਲੋਟ ਆਫ ਥੀਸ ਥਿੰਗਸ ਆਰ ਹੈਂਡਲਡ ਬਾਈ ਸਰਵਿਸ ਕੈਨੇਡਾ। ਸੋ ਬੇਸਿਕਲੀ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਕੰਮ ਤੇ ਇਹ ਸਰਵਿਸ ਕੈਨੇਡਾ 'ਚ ਹੋਣਾ, ਪਰ ਜੇ ਕੋਈ ਇਹੋ ਜਿਹਾ ਇਸ਼ੂ ਆ ਗਿਆ ਵੀ ਉੱਥੇ ਤੁਹਾਡੀ ਪ੍ਰੋਬਲਮ ਸੀਰੀਅਸ ਹੋ ਗਈ ਵੀ ਉੱਥੇ ਰਿਜ਼ੋਲਵ ਨਹੀਂ ਹੋ ਰਹੀ ਜੀ, ਦੈਨ ਉਹਦੇ 'ਚ MP ਆਫਿਸ ਹੈਲਪ ਕਰ ਸਕਦਾ। ਐਬਸੋਲੂਟਲੀ, ਉੱਥੇ ਅਸੀਂ ਦੇਖ ਸਕਦੇ ਹੈਗੇ ਹਾਂ ਵੀ ਕੀ ਅਸੀਂ ਹੈਲਪ ਕਰ ਸਕਦੇ ਹੈਗੇ ਹਾਂ ਜੇ ਕੰਮ ਲੈਜਿਟਿਮੇਟ ਕੰਮ ਹੈਗਾ ਕੋਈ, ਨਾ ਕਿ ਵੀ ਜੇ ਤੁਸੀਂ ਲਾਈਨ 'ਚ ਅੱਗੇ ਲੰਘਣਾ ਚਾਹੁੰਦੇ ਹੈਗੇ ਆ, ਇਸ ਤਰ੍ਹਾਂ ਨਹੀਂ ਅਸੀਂ ਕਰ ਸਕਦੇ ਹੈਗੇ। ਸਿਫਾਰਿਸ਼ ਵਾਲਾ ਕੰਮ ਨਹੀਂ, ਜੇ ਕੋਈ ਤੁਹਾਡੀ ਜੈਨੂਇਨ ਪ੍ਰੋਬਲਮ ਹੀ ਹੈ ਜਿਹਦੇ 'ਚ ਜਿਹ 'ਚ ਕੋਈ ਮਿਸਅੰਡਰਸਟੈਂਡਿੰਗ ਹੋ ਗਈ ਹੋਵੇ, ਤੁਹਾਨੂੰ ਲੱਗਦਾ ਹੈਗਾ ਵੀ ਕੋਈ ਚੀਜ਼ ਮਿਸਇੰਟਰਪ੍ਰੇਟ ਕੀਤੀ ਗਈ ਹੈਗੀ ਆ ਸਰਵਿਸ ਕੈਨੇਡਾ ਤੋਂ, ਹੈ ਨਾ, ਜੈਨੂਇਨ ਤੁਹਾਡਾ ਕੋਈ ਡਿਸਐਗਰੀਮੈਂਟ ਹੋ ਗਿਆ ਜਿਹਦੇ ਵਿੱਚ ਤੁਹਾਨੂੰ ਲੱਗਦਾ ਹੈਗਾ ਵੀ ਤੁਹਾਡਾ ਪੁਆਇੰਟ ਸਹੀ ਹੈਗਾ ਆ, ਪਰ ਵੀ ਤੁਸੀਂ ਕੋਈ ਕੰਮ ਜਲਦੀ ਕਰਾਉਣਾ ਚਾਹੁੰਦੇ ਹੈਗੇ ਹੋ, ਨੋ, ਦੈਟ ਇਜ਼ ਨਾਟ। ਇੱਕ ਮੇਰੇ ਕੋਲ ਗੁਰਿੰਦਰ ਦਾ ਮੈਸੇਜ ਹੈ ਕਿ ਈਵਨ ਜਿਹੜਾ ਵੀਜ਼ਾ ਵੀ ਹੈ, ਇਹ ਕਹਿੰਦੇ ਵੀ ਵੀਜ਼ਾ 'ਚ ਵੀ MP ਆਫਿਸ ਕਿਵੇਂ ਇੰਟਰਫੀਅਰ ਕਰ ਸਕਦਾ, ਨਹੀਂ ਕਰ ਸਕਦਾ। ਇਹਨਾਂ ਦੀ ਆਰਗੂਮੈਂਟ ਇਹ ਹੈ। Yeah, we actually don't interfere really. ਪਰ ਆਪਣੇ ਏਰੀਆ ਦੇ ਵਿੱਚ ਲੋਕਾਂ ਨੂੰ ਕਈ ਵਾਰ ਲੱਗਦਾ ਹੈਗਾ ਆ ਵੀ ਜੇ ਅਸੀਂ ਇੱਕ ਰੈਫਰੈਂਸ ਲੈਟਰ ਲਾ ਦੇਵਾਂਗੇ ਵੀ ਉਹਨਾਂ ਦਾ ਵੀਜ਼ਾ ਲੱਗ ਜੂਗਾ, ਪਰ ਆਈ ਥਿੰਕ ਐਕਸਪੀਰੀਅੰਸ ਦੇ ਨਾਲ ਵੀ ਲੋਕਾਂ ਨੇ ਦੇਖ ਲਿਆ ਹੋਣਾ ਵੀ ਇਟ ਰੀਲੀ ਡਜ਼ਨਟ matter too much. ਜਿਹੜੀ
ਐਪਲੀਕੇਸ਼ਨ ਹੈਗੀ ਆ, ਜੇ ਤੁਹਾਡੀ ਐਪਲੀਕੇਸ਼ਨ ਨਹੀਂ ਚੰਗੀ ਹੈਗੀ ਤਾਂ ਕੋਈ ਵੀ ਮਰਜ਼ੀ MP ਦਾ ਭਾਵੇਂ ਪ੍ਰਾਈਮ ਮਿਨਿਸਟਰ ਦਾ ਕੋਈ ਲੈਟਰ ਲੱਗਿਆ ਹੋਵੇ, ਇਟ ਡਜ਼ਨਟ ਮੈਟਰ, ਕਿਉਂਕਿ ਉਹ ਵੀਜ਼ਾ ਆਫਿਸਰ ਨੇ ਅਕਾਊਂਟੇਬਿਲਿਟੀ ਆਪਦੀ ਸ਼ੋ ਕਰਨੀ ਹੈਗੀ ਐਂਡ ਆਫ ਦ ਡੇ। ਸੋ ਉਹਨਾਂ ਨੇ ਜੇ ਵੀਜ਼ਾ ਕੰਪਲੀਟ ਹੈਗਾ ਉਸਨੂੰ ਦੇਖ ਕੇ ਹੀ ਵੀਜ਼ਾ ਲਾਉਣਾ ਹੈਗਾ ਆ। ਜੇ ਉਹਦੇ ਵਿੱਚ ਕੋਈ ਸ਼ੋਰਟ ਕਮਿੰਗ ਹੈਗੀ ਆ, ਕੋਈ ਕਮੀ ਆ, ਦੈਨ ਡਜ਼ਨਟ ਮੈਟਰ ਕੋਈ ਵੀ ਰੈਫਰੈਂਸ ਲੈਟਰਸ ਲੱਗੀਆਂ ਹੋਣ। ਭਾਵੇਂ ਮਿਨਿਸਟਰ ਹੋਏ ਤੇ ਜਿਵੇਂ ਤੁਸੀਂ ਕਿਹਾ ਭਾਵੇਂ ਪ੍ਰਾਈਮ ਮਿਨਿਸਟਰ ਹੋਏ The Prime Minister doesn't give letters like that. Oh, so that was just a joke. So hopefully Prime Minister the office, ਉਹਨਾਂ ਦਾ ਵੀ ਇੱਕ MP office ਹੈਗਾ ਆ, ਉੱਥੇ ਲਾਈਨ ਨਾ ਲੱਗ ਜਾਵੇ। ਪਰ you're right, technically ਤੁਹਾਡਾ ਵੀਜ਼ਾ ਜੇ ਲੱਗਣਾ ਹੈਗਾ ਉਹ ਲੱਗ ਹੀ ਜਾਣਾ ਹੈਗਾ ਆ। ਪਰ sometimes I try to in my office do a good job ਜੇ ਕੋਈ ਵੀਜ਼ਾ maybe ਬਹੁਤ ਵਾਰ ਰਿਫਿਊਜ਼ ਹੋਇਆ ਹੈਗਾ ਕਿਸੇ ਦਾ, ਹੈ ਨਾ, ਐਂਡ ਉਹ ਐਪਲੀਕੇਸ਼ਨ ਨੂੰ maybe ਜੇ ਧਿਆਨ ਲਾ ਕੇ ਦੇਖਿਆ ਜਾਵੇ ਵੀ ਉਸ ਦੇ ਵਿੱਚ ਕੀ ਆ, I could highlight ਵੀ ਇਸ ਐਪਲੀਕੇਸ਼ਨ ਦੇ ਵਿੱਚ ਆਹ ਚੀਜ਼ ਇੰਕਲੂਡਡ ਹੈਗੀ ਆ, ਇਹਨਾਂ ਦੇ ਫਾਈਨੈਂਸਿਸ ਹੈਗੇ ਨੇ, ਉਹਨਾਂ ਦੀ ਜੌਬ ਹੈਗੀ ਆ, ਇਹਨਾਂ ਦੇ ਫੈਮਿਲੀ ਟਾਈਜ਼ ਨੇ ਇੰਡੀਆ ਦੇ ਵਿੱਚ ਜਾਂ ਕਿਤੇ ਹੋਰ ਮੁਲਕ 'ਚ, I could highlight those things, ਪਰ ਉਹ ਚੀਜ਼ਾਂ ਐਪਲੀਕੇਸ਼ਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਸੋ ਮਤਲਬ ਜਿਵੇਂ ਤੁਸੀਂ ਬਾਕੀ ਇਸ਼ੂਜ਼ ਬਾਰੇ ਕਿਹਾ ਸੀ ਕਿ ਸਰਵਿਸ ਕੈਨੇਡਾ ਨੇ ਹੀ ਕਰਨਾ, ਪਰ ਜੇ ਕੋਈ ਇਸ਼ੂ ਇਹੋ ਜਿਹਾ ਫਸ ਗਿਆ ਜਿੱਥੇ ਕੋਈ ਮਿਸਅੰਡਰਸਟੈਂਡਿੰਗ ਹੈ, ਕਨਫਿਊਜ਼ਨ ਹੈ, ਉੱਥੇ MP ਆਫਿਸ ਕੁਛ ਰੋਲ ਪਲੇ ਕਰ ਸਕਦਾ। ਸੇਮ ਚੀਜ਼ ਵੀਜ਼ਾ ਬਾਰੇ ਹੋ ਸਕਦੀ ਹੈ। Yeah, I mean, I don't think first time ਜੇ ਕਿਸੇ ਨੇ ਵੀਜ਼ਾ ਅਪਲਾਈ ਕਰਨਾ ਹੈਗਾ ਉਹਨਾਂ ਨੂੰ ਕੋਈ MP ਆਫਿਸ 'ਚ ਆਉਣ ਦੀ ਲੋੜ ਹੈਗੀ ਆ। I think they just need to review the requirements ਕੀ ਨੇ। ਫਿਰ then ਰੈਫਰੈਂਸ ਲੈਟਰ ਕਿਉਂ ਸਾਈਨ ਕਰਦੇ ਨੇ MPs? ਕਿਉਂਕਿ ਲੋਕ ਜਾਂਦੇ ਨੇ, because people want it and people want us to highlight the things in their application. So ਖਾਸ ਕਰਕੇ ਮੇਰੇ ਆਫਿਸ ਦੇ ਵਿੱਚ, every office maybe operates differently, we do ask them ਵੀ ਤੁਸੀਂ ਦੱਸੋ ਤੁਹਾਡੀ what are all of these things that are required in the application, ਤੇ ਉਹ ਚੀਜ਼ਾਂ ਨੂੰ ਅਸੀਂ ਹਾਈਲਾਈਟ ਕਰ ਸਕਦੇ ਹਾਂ। ਪਰ ਇੱਕ ਕੁਐਸਚਨ ਹੈ ਜੀ ਮੇਰੇ ਕੋਲੇ, ਕਹਿੰਦੇ ਨੇ ਜਿਹੜਾ ਇਹ ਲੈਂਡਲੋਰਡ ਟੈਨੈਂਟ ਬੋਰਡ ਹੈ ਇਹ ਕਿਹਦੇ ਅੰਡਰ ਹੈਗਾ, ਕਿਹੜੀ ਮਿਨਿਸਟਰੀ ਕੋਲ ਹੁੰਦਾ ਹੈ? ਇਹ ਪ੍ਰੋਵਿੰਸ ਦੇ ਥੱਲੇ ਆ, ਕੋਈ ਲੈਂਡਲੋਰਡ ਟੈਨੈਂਟ ਐਕਟ ਫੈਡਰਲ ਨਹੀਂ ਹੈਗਾ, ਉਹ ਐਕਟ ਪ੍ਰੋਵਿੰਸ਼ੀਅਲ ਹੈਗਾ, ਐਂਡ ਡਿਫਰੈਂਟ ਪ੍ਰੋਵਿੰਸਿਸ ਦੇ ਡਿਫਰੈਂਟ ਰੂਲਸ ਹੈਗੇ ਨੇ, ਹਾਈਵੇ ਰੈਗੂਲੇਸ਼ਨਸ, ਇਹ ਸਾਰੇ ਪ੍ਰੋਵਿੰਸ਼ੀਅਲ ਇਸ਼ੂਜ਼ ਨੇ। ਇੱਕ ਸਵਾਲ ਹੈ ਜੀ ਕਿ ਰੈਂਟ, ਬੇਸਮੈਂਟ, ਆਟੋ ਇੰਸ਼ੋਰੈਂਸ, ਇਹਨਾਂ ਲਈ ਕੌਣ ਜ਼ਿੰਮੇਵਾਰ ਹੈ? ਇਹਨਾਂ ਸਾਰੀਆਂ ਚੀਜ਼ਾਂ ਲਈ ਤੁਹਾਡੀ ਪ੍ਰੋਵਿੰਸ ਜ਼ਿੰਮੇਵਾਰ ਹੈਗੀ ਆ, ਜਾਂ ਕੁਛ ਹੱਦ ਤੱਕ ਮਿਊਨਿਸਪੈਲਿਟੀ ਵੀ, ਜਿਹੜੀ ਬੇਸਮੈਂਟ 'ਤੇ ਪਰਮਿਟਸ ਮਿਲਦੇ ਆ, ਜਾਂ ਬੇਸਮੈਂਟ ਨੂੰ ਕਿਸ ਤਰ੍ਹਾਂ ਫਾਇਰ ਐਂਡ ਸੇਫਟੀ ਹੈਜ਼ਰਡਸ ਤੋਂ ਬਚਾ ਕੇ ਰੱਖਣਾ, ਜੋ ਰੈਗੂਲੇਸ਼ਨਸ ਹੈਗੇ ਆ ਉਹ ਮਿਊਨਿਸਪੈਲਿਟੀ ਦੇ ਨੇ, ਪਰ ਲੈਂਡਲੋਰਡ ਟੈਨੈਂਟ ਬੋਰਡ ਹੈਗਾ ਉਹ ਪ੍ਰੋਵਿੰਸ਼ੀਅਲ ਆ। ਆਈ ਐਮ ਟੈਲਿੰਗ ਯੂ, ਜਿਹੜੇ ਇਸ਼ੂਜ਼ ਮੇਨਲੀ ਆਈ ਫੀਲ ਬਹੁਤ ਲੋਕ ਰੇਜ਼ ਕਰਦੇ ਹੈਗੇ ਆ ਡੋਰਸ 'ਤੇ, ਉਹ ਸਾਰੇ ਪ੍ਰੋਵਿੰਸ਼ੀਅਲ ਇਸ਼ੂਜ਼ ਨੇ। ਐਂਡ ਖਾਸ ਕਰਕੇ ਆਹ ਜੋ ਤੁਸੀਂ ਮੈਂਸ਼ਨ ਕੀਤੇ ਆ, ਪਰ ਆਲਸੋ ਐਜੂਕੇਸ਼ਨ 'ਚ ਇੱਕ ਕਲੀਅਰ ਕੱਟ ਹੈਗਾ ਆ। ਕੋਈ ਚੀਜ਼ਾਂ 'ਚ ਤਾਂ ਕਈ ਵਾਰ ਕਨਫਿਊਜ਼ਨ ਆ ਸਕਦੀ ਹੈਗੀ ਆ ਵੀ ਅਸੀਂ ਕੋਈ ਚੀਜ਼ ਨੂੰ ਫੰਡ ਕਰਦੇ ਹਾਂ ਜਾਂ ਕੋਈ ਹੋਰ ਚੀਜ਼ ਆ, ਹੈਲਥ ਕੇਅਰ ਵਾਂਗੂ ਵੀ ਫੈਡਰਲ ਫੰਡਿੰਗ ਆਉਂਦੀ ਹੈਗੀ ਆ, ਪਰ ਉਹ ਸਿਰਫ ਪ੍ਰੋਵਿੰਸ ਨੂੰ ਮਿਲ ਜਾਂਦੀ ਆ। ਅਸੀਂ ਕਦੇ ਨਹੀਂ ਕਹਿੰਦੇ ਹੈਗੇ ਵੀ ਤੁਸੀਂ ਇਸ ਚੀਜ਼ ਨੂੰ, ਕਹਿ ਸਕਦੇ ਹਾਂ, ਪਰ ਇਟ ਰੀਲੀ ਮੇਕਸ ਨੋ ਡਿਫਰੈਂਸ, ਉਹਨਾਂ ਨੇ ਡਿਸਪਰਸ ਕਰਨੀ ਆ। ਪਰ ਐਜੂਕੇਸ਼ਨ ਨੂੰ ਲੈ ਕੇ ਤਾਂ ਫੈਡਰਲ ਲੈਵਲ 'ਤੇ ਕੋਈ ਮਿਨਿਸਟਰ ਵੀ ਨਹੀਂ ਹੈਗਾ, ਵੀ ਹੈਵ ਨੋ ਐਜੂਕੇਸ਼ਨ ਡਿਪਾਰਟਮੈਂਟ, ਕੋਈ ਐਜੂਕੇਸ਼ਨ 'ਤੇ ਸਾਡਾ ਕੋਈ ਰੋਲ ਨਹੀਂ ਹੈਗਾ ਇਸ ਟਾਈਪ ਦਾ। ਰਿਸਰਚ ਐਂਡ ਸਾਇੰਸ 'ਤੇ ਹੈਗਾ ਆ, ਵੀ ਡੂ ਫੰਡ ਡਿਫਰੈਂਟ ਜਾਂ ਗ੍ਰਾਂਟਸ, ਕੋਈ ਯੂਨੀਵਰਸਿਟੀ ਲੈਵਲ 'ਤੇ ਕੋਈ ਐਪਲੀਕੇਸ਼ਨਸ ਹੁੰਦੀਆਂ ਨੇ, ਸਕੂਲ ਐਜੂਕੇਸ਼ਨ ਦੇ ਨਾਲ, ਐਂਡ ਈਵਨ ਕਾਲਜਸ ਐਂਡ ਯੂਨੀਵਰਸਿਟੀਜ਼ ਵੀ ਰੈਗੂਲੇਟਡ ਪ੍ਰੋਵਿੰਸ ਦੇ ਨਾਲ ਹੀ ਨੇ, ਪਰ ਦੇਰ ਆਰ ਸਮ ਫੰਡਿੰਗ ਓਪਰਚੁਨਿਟੀਜ਼ ਵੀ ਅਸੀਂ ਜਿਹੜੀਆਂ ਦੇ ਸਕਦੇ ਹਾਂ, ਲੋਕਲ ਲੈਵਲ 'ਤੇ ਤਾਂ ਨਹੀਂ, ਪਰ ਕਾਲਜਸ ਐਂਡ ਯੂਨੀਵਰਸਿਟੀਜ਼। ਇੱਕ ਕੁਐਸਚਨ ਹੈ ਜੀ, ਲੇਬਰ ਕੋਰਟ ਜਿਹੜੀਆਂ ਸ਼ਿਕਾਇਤਾਂ ਨੇ ਬਹੁਤ ਦੇਰ ਲਾਉਂਦੀਆਂ ਨੇ, ਇਹ ਕਿਹਦੇ ਲਈ, ਕੌਣ ਆਨਸਰੇਬਲ ਹੈ ਇਹਦੇ ਲਈ? ਲੇਬਰ ਬੋਰਡ ਵੀ ਪ੍ਰੋਵਿੰਸ਼ੀਅਲ ਹੈਗਾ ਆ। ਸੋ ਆਈ ਥਿੰਕ ਕਾਫੀ ਈਜ਼ੀ ਤਰੀਕਾ ਵੀ ਹੈਗਾ। ਮੋਸਟਲੀ ਜਿਹੜੀਆਂ ਤੁਹਾਨੂੰ ਲੈਟਰਸ ਆਉਂਦੀਆਂ ਹੈਗੀਆਂ ਨੇ, ਕੋਈ ਲੇਬਰ ਬੋਰਡ ਦੀ ਹੀਅਰਿੰਗ ਹੋ ਰਹੀ ਆ, ਤੁਸੀਂ ਉਹਦੇ ਸਾਈਡ 'ਤੇ ਇੱਕ ਉਹ ਦੇਖੋਗੇ, ਸਿੰਬਲ ਦੇਖੋਗੇ, ਗਵਰਨਮੈਂਟ ਆਫ ਕੈਨੇਡਾ ਦਾ ਕਾਫੀ ਅਲੱਗ ਸਿੰਬਲ ਹੈਗਾ ਆ, ਗਵਰਨਮੈਂਟ ਆਂਟੇਰੀਓ ਦਾ ਅਲੱਗ ਆ। ਚਿੱਠੀ ਦੇ ਉੱਤੇ ਵੀ ਆਮ ਤੌਰ 'ਤੇ ਆਂਟੇਰੀਓ ਲਿਖਿਆ ਹੁੰਦਾ ਹੈਗਾ ਆ, ਜਿੰਨੀਆਂ ਵੀ ਆਪਾਂ ਨੂੰ ਆਉਂਦੀਆਂ ਹੈਗੀਆਂ ਨੇ, ਰਾਈਟ। ਜਦੋਂ ਤੁਹਾਡੀ ਇੰਪਲੋਇਮੈਂਟ ਇੰਸ਼ੋਰੈਂਸ ਦੀ ਲੈਟਰ ਆਉਂਦੀ ਆ, ਉਹ 'ਤੇ ਕੈਨੇਡਾ ਲਿਖਿਆ ਹੁੰਦਾ ਹੈਗਾ ਆ। ਸੋ ਤੁਹਾਨੂੰ ਉਸ ਚੀਜ਼ ਤੋਂ ਅਵੇਅਰਨੈਸ ਹੋ ਜਾਂਦੀ ਹੈ ਵੀ ਇਹ ਆਂਟੇਰੀਓ ਗਵਰਨਮੈਂਟ ਰੈਗੂਲੇਟ, ਜਿਹੜੀ ਕੋਰਟ ਸਿਸਟਮ ਆ ਉਹ ਵੀ ਪ੍ਰੋਵਿੰਸ ਰੈਗੂਲੇਟ ਕਰਦੀ ਹੈਗੀ ਆ। ਸੋ ਦ ਰਨਿੰਗ ਆਫ ਦ ਕੋਰਟਸ ਹੀਅਰ, ਕੁਛ ਫੈਡਰਲ ਲੈਵਲ 'ਤੇ ਕੋਰਟਸ ਹੈਗੇ ਨੇ, ਸੁਪਰੀਮ ਕੋਰਟ ਆਫ ਕੈਨੇਡਾ, ਪਰ ਰੈਗੂਲਰ ਡੇ ਟੂ ਡੇ ਜਿਹੜੇ ਕੋਰਟਸ ਦੇ ਵਿੱਚ ਆਮ
ਲੋਕ ਜਾਂਦੇ ਹੈਗੇ ਨੇ ਉਹਨਾਂ ਦੀ ਡੀਲਿੰਗ ਹੁੰਦੀ ਹੈ ਜਾਂ ਕੋਈ ਵੀ ਟ੍ਰਾਈਬਿਊਨਲ ਆ ਉਹ ਪ੍ਰੋਵਿੰਸ਼ੀਅਲ ਹੈਗਾ ਰੈਗੂਲੇਟਡ ਹੈ ਨਾਟ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਅੰਡਰ ਨਹੀਂ ਆਪਾਂ ਕਹਿ ਸਕਦੇ ਕਿ ਪ੍ਰੋਵਿੰਸ਼ੀਅਲ ਜਿਵੇਂ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੇ ਥੱਲੇ ਰੈਗੂਲੇਟਡ ਨੇ ਯੈਸ ਉਹ ਇੰਡੀਪੈਂਡੈਂਟ ਉਹਨਾਂ ਦੀ ਆਰਮਸ ਲੈਂਥ ਇੰਡੀਪੈਂਡੈਂਟ ਉਹ ਫੰਕਸ਼ਨਿੰਗ ਹੁੰਦੀ ਆ ਉਹਦੇ 'ਤੇ ਮੇਬੀ ਹਰ ਇੱਕ ਇਸ਼ੂ ਦੇ ਵਿੱਚ ਜਾ ਕੇ ਤੁਹਾਡਾ MPP ਤੁਹਾਡੇ ਨਾਲ ਤੁਹਾਨੂੰ ਰੈਪਰੈਜ਼ੈਂਟ ਨਹੀਂ ਕਰ ਸਕਦਾ ਉਸ ਬੋਰਡ ਦੇ ਮੂਹਰੇ ਕਿਉਂਕਿ ਉਹ ਇੰਡੀਪੈਂਡੈਂਟ ਬੋਰਡਸ ਹੁੰਦੇ ਆ ਪਰ ਉਹਦਾ ਕੋਈ ਜੇ ਤੁਸੀਂ ਕੋਈ ਕੰਪਲੇਂਟ ਦੇਣੀ ਹੈਗੀ ਵੀ ਉਹਦੀ ਫੰਕਸ਼ਨਿੰਗ ਨਹੀਂ ਠੀਕ ਹੈਗੀ ਜਾਂ ਪ੍ਰੋਵਿੰਸ ਨੂੰ ਕੋਈ ਰੈਗੂਲੇਸ਼ਨ ਚੇਂਜ ਕਰਨੀ ਚਾਹੀਦੀ ਆ ਜਿਹਦੇ 'ਚ ਉਹਦੀ ਹੈਲਪ ਹੋ ਸਕਦੀ ਆ ਉਹ ਤੁਸੀਂ ਪ੍ਰੋਵਿੰਸ ਨਾਲ ਗੱਲ ਕਰ ਸਕਦੇ ਹੋ ਥੋੜ੍ਹਾ ਹੀ ਟਾਈਮ ਰਹਿ ਗਿਆ ਜਲਦੀ ਅਸੀਂ ਕੁਝ ਕੁਐਸਚਨ ਜਿਵੇਂ ਇੱਕ ਕੁਐਸਚਨ ਹੈ ਜੀ ਪਾਸਪੋਰਟ ਕਿਉਂਕਿ ਤਾਂ ਤੁਹਾਡਾ ਡਿਪਾਰਟਮੈਂਟ ਹੀ ਹੈ ਵੀ ਇਹਦੇ ਬਾਰੇ ਅਪਡੇਟ ਅਸੀਂ ਕਿੱਥੋਂ ਲੈ ਸਕਦੇ ਹਾਂ ਕਿਹਨੂੰ ਕੰਟੈਕਟ ਕਰ ਸਕਦੇ ਹਾਂ ਯੈਸ ਸੋ ਜਿਹੜੇ ਤੁਹਾਡੇ ਸਰਵਿਸ ਜਿਹੜੇ ਪਾਸਪੋਰਟ ਆਫਿਸ ਨੇ ਜਸਟ ਸਰਵਿਸ ਕੈਨੇਡਾ ਉੱਥੇ ਦੋਨਾਂ ਜਗ੍ਹਾ 'ਤੇ ਇਸ ਦੀ ਮਦਦ ਤੁਹਾਡੀ ਹੋ ਸਕਦੀ ਹੈਗੀ ਆ ਜੇ ਅੱਜ ਕੱਲ੍ਹ ਜਿਸ ਤਰ੍ਹਾਂ ਇਸ਼ੂ ਬਣਿਆ ਹੋਇਆ ਵਿਚ ਵੀ ਆਲ ਨੋ ਐਂਡ ਆਈ ਥਿੰਕ ਪਹਿਲਾਂ ਵੀ ਤੁਸੀਂ ਕਿਹਾ ਹੈਗਾ ਵੀ ਜੋ ਲਾਈਨਸ ਜੋ ਹਾਈ ਡਿਮਾਂਡ ਇੱਕ ਟਾਈਮ ਹੁਣ ਇੱਕ ਲਖਤ ਬਣ ਰਹੀ ਹੈਗੀ ਇਸ ਚੀਜ਼ਾਂ ਦੀ ਟਰੈਵਲ ਦੀ ਐਂਡ ਪਾਸਪੋਰਟਸ ਦੀ ਕੁਛ 3 ਮਿਲੀਅਨ ਲੋਕ ਸੀ ਜਿਨ੍ਹਾਂ ਨੇ ਆਪਦਾ ਪਾਸਪੋਰਟ ਰੀਨਿਊ ਹੀ ਨਹੀਂ ਕਰਾਇਆ ਸੀ ਪਿਛਲੇ 2 ਸਾਲਾਂ ਦੇ ਵਿੱਚ ਜਿਹੜੇ ਹੁਣ ਇੱਕ ਦਮ ਰੀਨਿਊ ਕਰਾਉਣਾ ਚਾਹੁੰਦੇ ਹੈਗੇ ਐਂਡ ਦੇਰਸ ਲੋਟਸ ਨਿਊ ਸਿਟੀਜ਼ਨਸ ਲੋਟਸ ਆਫ ਇਸ਼ੂਜ਼ ਵੀ ਬੈਕਲੌਗਸ ਲੱਗੇ ਹੋਏ ਨੇ ਜੇ ਤੁਸੀਂ ਟਰੈਵਲ ਕਰਨਾ ਹੈਗਾ ਆ within a few days and ਤੁਹਾਨੂੰ ਹਜੇ ਤੱਕ ਤੁਹਾਡਾ ਪਾਸਪੋਰਟ ਵਾਪਸ ਨਹੀਂ ਮਿਲਿਆ ਐਂਡ ਤੁਹਾਨੂੰ ਪਾਸਪੋਰਟ ਆਫਿਸ ਤੋਂ ਨਹੀਂ ਜਵਾਬ ਮਿਲਿਆ then I would say ਜ਼ਰੂਰ ਆਪਦਾ ਜਿਹੜਾ ਜੋ ਵੀ ਤੁਹਾਡਾ ਲੋਕਲ MP ਆ ਉਹਨੂੰ ਤੁਸੀਂ ਕੰਟੈਕਟ ਕਰੋ ਮੇਬੀ ਅਸੀਂ ਕੰਟੈਕਟ ਕਰਕੇ ਤੁਹਾਡੀ ਹੈਲਪ ਕਰਾ ਸਕਦੇ ਹਾਂ ਪਰ ਤੁਸੀਂ ਆਪਦਾ MP ਕਿਸ ਤਰ੍ਹਾਂ ਲੱਭਣਾ ਹੈਗਾ ਆ ਯੂ ਕੈਨ ਗੂਗਲ find my MP ਜੇ ਤੁਸੀਂ find my MP ਗੂਗਲ 'ਚ ਟਾਈਪ ਕਰੋਗੇ ਤੁਹਾਡਾ ਪਹਿਲਾ ਜਿਹੜਾ ਵੈਬਸਾਈਟ ਆ ਹਾਊਸ ਆਫ ਕਾਮਨਸ ਦਾ ਵੈਬਸਾਈਟ ਨਿਕਲੇ ਆਊ ਉਹ 'ਚ ਤੁਸੀਂ ਆਪਦਾ ਪੋਸਟਲ ਕੋਡ ਪਾਓ ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡਾ ਫੈਡਰਲ ਮੈਂਬਰ ਆਫ ਪਾਰਲੀਮੈਂਟ ਕੋਲ ਇੱਕ ਇੰਪੋਰਟੈਂਟ ਕੁਐਸਚਨ ਹੈ ਇਹ ਬਾਰੇ ਪਹਿਲਾਂ ਵੀ ਗੱਲ ਹੋ ਚੁੱਕੀ ਜਿਹੜੇ ਲਾਜ਼ ਨੇ ਕ੍ਰਿਮੀਨਲ ਐਕਟੀਵਿਟੀਜ਼ ਬਾਰੇ ਜਿਹੜੇ ਲਾਜ਼ ਨੇ ਇਹ ਕੌਣ ਬਣਾਉਂਦਾ ਕੌਣ ਰਿਸਪੌਂਸਿਬਲ ਹੈ ਜਿਵੇਂ ਬੇਲ ਲਾਅ ਨੂੰ ਲੈ ਕੇ ਬੜੀ ਗੱਲਬਾਤ ਹੁੰਦੀ ਹੈ ਜੀ ਕ੍ਰਿਮੀਨਲ ਜਲਦੀ ਬੇਲ ਤੇ ਆ ਜਾਂਦੇ ਨੇ ਇਹ ਕਾਨੂੰਨ ਕੌਣ ਬਣਾਉਂਦਾ ਸੋ criminal laws are made by criminal code ਜਿਹੜਾ ਹੈਗਾ ਆ ਉਹ ਗਵਰਨਮੈਂਟ ਆਫ ਕੈਨੇਡਾ ਦੇ ਥੱਲੇ ਹੈਗਾ ਫੈਡਰਲ ਕਾਨੂੰਨ ਹੈਗਾ ਜੋ ਇਕੁਅਲੀ ਅਪਲਾਈ ਕੀਤਾ ਜਾਂਦਾ ਆ ਪਰ ਕੋਰਟ ਸਿਸਟਮ ਜੱਜਸ ਅਪਾਇੰਟਮੈਂਟਸ ਆਲ ਆਫ ਦੋਜ਼ ਆਰ ਪ੍ਰੋਵਿੰਸ਼ੀਅਲ ਸੋ ਐਂਡ ਕੁਛ ਕਾਨੂੰਨ ਹੈਗੇ ਨੇ ਜਿਹੜੇ ਪ੍ਰੋਵਿੰਸ਼ੀਅਲ ਕਾਨੂੰਨ ਵੀ ਹੈਗੇ ਨੇ ਜਿਸ ਤਰ੍ਹਾਂ ਆਪਾਂ ਕਹਿ ਰਹੇ ਹੈਗੇ ਆ ਹਾਈਵੇ ਲੈਂਡਲੋਰਡ ਟੈਨੈਂਟ ਲੋਟਸ ਆਫ ਅਦਰ ਲਾਜ਼ ਜਿਹੜੇ ਤੁਹਾਨੂੰ ਫੋਲੋ ਕਰਨੇ ਪੈਂਦੇ ਹੈਗੇ ਆ ਪਰ ਯੈਸ ਦ ਕ੍ਰਿਮੀਨਲ ਕੋਡ ਆਫ ਕੈਨੇਡਾ ਇਜ਼ ਅੰਡਰ the government of Canada ਪਰ ਬੇਲ ਦੇ ਵਿੱਚ ਕੋਈ I would say bail is not something that ਕਾਨੂੰਨ ਦੇ ਵਿੱਚ ਲਿਖਿਆ ਗਿਆ ਹੈਗਾ ਵੀ ਤੁਸੀਂ ਇਸ ਬੰਦੇ ਨੂੰ ਬੇਲ ਦੇਣੀ ਹੈਗੀ ਆ ਉਹਦੇ ਵਿੱਚ ਜੋ ਜੱਜ ਹੁੰਦਾ ਹੈਗਾ ਆ ਉਹਦੀ ਡਿਸਕ੍ਰੈਸ਼ਨ ਹੁੰਦੀ ਆ ਉਸ ਚੀਜ਼ਾਂ ਦੇ ਵਿੱਚ ਉਹਦੇ 'ਚ ਕੁਛ ਲਿਮਿਟਸ ਰੱਖੀਆਂ ਗਈਆਂ ਹੈਗੀਆਂ ਨੇ ਪਰ ਮੋਸਟਲੀ ਜੱਜ ਨੇ ਕੇਸ ਸੁਣਨਾ ਹੁੰਦਾ ਆ ਸੈਂਟੈਂਸਿੰਗ ਬਾਰੇ ਜੱਜ ਨੇ ਡਿਸੀਜਨ ਬਣਾਉਣਾ ਹੈਗਾ ਜੱਜਸ ਨੂੰ ਜੋ ਰੈਗੂਲੇਟ ਕੀਤਾ ਜਾਂਦਾ ਹੈਗਾ ਆ ਉਹ ਪ੍ਰੋਵਿੰਸ਼ੀਅਲ ਹੈਗਾ ਸੋ ਉਹਦੇ ਵਿੱਚ ਕੁਛ ਰਲ ਮਿਲ ਕੇ ਡਿਊਟੀਜ਼ ਨੇ ਸ਼ਾਇਦ ਅਸੀਂ ਸਾਰੇ ਲੈ ਨਹੀਂ ਪਾਵਾਂਗੇ ਕੋਈ ਟਾਈਮ ਹੁਣ ਸਾਡੇ ਕੋਲ ਬਹੁਤ ਥੋੜ੍ਹਾ ਰਹਿ ਗਿਆ ਇੱਕ ਸੌਖਾ ਤਰੀਕਾ ਤੁਸੀਂ ਦੱਸ ਸਕਦੇ ਹੋ ਕਿ ਕੋਈ ਵੀ ਤੁਹਾਡੇ ਕੋਲ ਸਾਹਮਣੇ ਇਸ਼ੂ ਹੈ ਕਿਹੜੀ ਗਵਰਨਮੈਂਟ ਦੇ ਅੰਡਰ ਹੈ ਤੁਸੀਂ ਕਿਵੇਂ ਇਹ ਪਤਾ ਕਰਨਾ ਇਹਦਾ ਕੋਈ ਸੌਖਾ ਤਰੀਕਾ ਜੇ ਤੁਸੀਂ ਦੱਸ ਸਕੋ ਕਿਉਂਕਿ ਬਹੁਤ ਇਹਨਾਂ ਸਾਰਿਆਂ ਦੀ ਡਿਟੇਲ 'ਚ ਨਹੀਂ ਅਸੀਂ ਜਾ ਸਕਾਂਗੇ ਆਈ ਮੀਨ ਮੈਂ ਆਪਦੇ ਸੋਸ਼ਲ ਮੀਡੀਆ 'ਤੇ ਅੱਜ ਫਿਰ ਪੋਸਟ ਕਰ ਦੂੰਗੀ ਪਰ ਉਹ ਐਗਜ਼ੌਸਟਿਵ ਲਿਸਟ ਨਹੀਂ ਹੋਊਗੀ ਉਹ ਲਿਸਟ ਜਿੰਨੀ ਮੈਂ ਫਿਟ ਕਰ ਸਕਦੀ ਹਾਂ ਜੋ ਅਸੀਂ ਪੋਸਟਰ ਬਣਾਇਆ ਉਹ ਮੈਂ ਪੋਸਟ ਕਰ ਦੂੰਗੀ ਪਰ ਤੁਸੀਂ ਗਵਰਨਮੈਂਟ ਆਫ ontario ਐਂਡ ਗਵਰਨਮੈਂਟ ਆਫ ਕੈਨੇਡਾ ਦੀ ਵੈਬਸਾਈਟ 'ਤੇ ਜਾ ਕੇ ਵੀ ਦੇਖ ਸਕਦੇ ਹੋ ਇਹ ਤਾਂ ਕੁਛ ਜਿਹੜਾ ਹੁਣ ਮੈਂ ਤਰੀਕਾ ਹੋਰ ਦੱਸਣ ਲੱਗੀ ਹਾਂ ਜੋ ਮੈਂ ਕਨਸਟੀਟਿਊਸ਼ਨ ਤੁਹਾਨੂੰ ਕਿਹਾ ਹੈਗਾ 1867 ਦਾ ਉਹਦੇ ਵਿੱਚ ਸੈਕਸ਼ਨ 91 ਸੈਕਸ਼ਨ 92 ਸੈਕਸ਼ਨ 93 ਦੇ ਵਿੱਚ ਇਹ ਜਿਹੜੇ ਪਾਵਰਸ ਨੇ ਪ੍ਰੋਵਿੰਸ ਦੇ ਕੀ ਹੈਗੇ ਆ ਫੈਡਰਲ ਦੇ ਕੀ ਆ ਉਹ ਲਿਸਟ ਕੀਤੇ ਜਾਂਦੇ ਆ ਪਰ ਦੈਟਸ ਪ੍ਰੋਬਬਲੀ ਨਾਟ ਦ ਈਜ਼ੀਐਸਟ ਵੇ ਫॉर ਸਮਵਨ ਟੂ ਫਾਈਂਡ ਦੈਟ ਆਊਟ ਬੈਸਟ ਹੈ ਜੀ ਗੂਗਲ ਕਰ ਲਓ ਗੂਗਲ ਕਰ ਸਕਦੇ ਹੈਗੇ ਕੋਈ ਵੀ ਚੀਜ਼ ਤੁਸੀਂ ਅੱਜ ਗੂਗਲ ਕਰ ਸਕਦੇ ਹੋ ਤੇ ਤੁਸੀਂ ਆਪਦੇ MPP ਜਾਂ MP ਦੇ ਆਫਿਸ ਫੋਨ ਕਰਕੇ ਵੀ ਪੁੱਛ ਸਕਦੇ ਹੋ ਕਿ ਇਹ ਤੁਹਾਡਾ ਡਿਪਾਰਟਮੈਂਟ ਹੈ ਜਾਂ ਕਿਹਦੇ ਕੋਲ ਜਾਈਏ ਹਾਂਜੀ ਇਹ ਸਵਾਲ ਤੇ ਕਿਸੇ ਵੀ MP MPP ਜਾਂ ਕਾਉਂਸਲਰ ਨੂੰ ਪੁੱਛਿਆ ਜਾ ਸਕਦਾ ਹੈ ਕਿਸੇ ਦੇ ਕੋਲ ਵੀ ਕਿ ਮੇਰੀ ਇਹ ਪ੍ਰੋਬਲਮ ਹੈ ਮੈਂ ਕਿਹਦੇ ਕੋਲ ਜਾਵਾਂ ਐਬਸੋਲੂਟਲੀ ਬਜਾਏ ਇਹਦੇ ਕਿ ਉਸੇ ਨਾਲ ਲੜੋ ਕਿ ਤੁਸੀਂ ਕਰੋ ਤੁਸੀਂ ਰਾਈਟ ਥਾਂ ਪੁੱਛ ਸਕਦੇ ਹੋ ਤੁਸੀਂ ਰਾਈਟ ਥਾਂ ਪੁੱਛ ਸਕਦੇ ਹੋ ਆਖਰ ਦੇ ਵਿੱਚ ਕਈਆਂ ਨੂੰ ਲੱਗਦਾ ਕਿ MP ਨੂੰ ਕੰਮ ਕੀ ਹੁੰਦਾ ਦਿਨ 'ਚ ਥੋੜ੍ਹਾ ਜਿਹਾ ਤੁਸੀਂ ਸਾਡੇ ਕੋਲ ਮਿੰਟ ਤੇ ਹੁਣ 2 ਹੀ ਰਹਿ ਗਏ ਨੇ ਜੀ ਦੱਸ ਸਕੋ ਕਿ ਇੱਕ MP ਦੇ ਤੌਰ ਤੇ ਤੁਹਾਡਾ ਦਿਨ ਕਿਸ ਤਰ੍ਹਾਂ ਦਾ ਹੁੰਦਾ ਕੀ ਕੰਮ ਕਰਨੇ ਪੈਂਦੇ ਤੁਹਾਨੂੰ ਦੇਖੋ ਫੈਡਰਲ ਮੈਂਬਰ ਆਫ ਪਾਰਲੀਮੈਂਟ ਦਾ ਰੋਲ ਹੈਗਾ ਜਿਸ ਤਰ੍ਹਾਂ ਮੈਂ ਕਿਹਾ ਇੱਕ ਲਾਅ ਮੇਕਰ ਦਾ ਮੇਨਲੀ ਫਰਸਟ ਐਂਡ ਫੋਰਮੋਸਟ ਐਂਡ ਸੋ ਸਾਡਾ ਜਿਹੜਾ ਪਾਰਲੀਮੈਂਟ ਹੈਗੀ ਆ ਸਿਟਿੰਗਸ ਉਹਦੀਆਂ ਵੀ ਆਰ ਵਨ ਆਫ ਦਾ ਲੌਂਗੈਸਟ ਔਰ
we have the most sitting days of most parliaments around the world, compared to, I say, UK would maybe have a couple of more weeks. Je main ek comparison kita siga. So ਅਸੀਂ 100 ਤਕਰੀਬਨ 30 ਸਿਟਿੰਗ ਡੇਜ਼ ਹੈਗੇ ਨੇ, ਮੇਬੀ ਮੋਰ ਇਨ ਅ ਈਅਰ. ਉਹਦੇ ਵਿੱਚ ਅਸੀਂ ਮੰਡੇ ਟੂ ਫਰਾਈਡੇ ਆਟੋਵਾ 'ਚ ਹੁੰਦੇ ਹਾਂ, ਵੀਕਐਂਡਸ 'ਤੇ ਇੱਥੇ ਹੁੰਦੇ ਹੈਗੇ ਆਪਦੀ ਰਾਈਡਿੰਗ ਦੇ ਵਿੱਚ. ਜਿਸ ਤਰ੍ਹਾਂ ਮੈਂ ਕਿਹਾ, ਸਮਰ ਦੇ ਵਿੱਚ ਜੁਲਾਈ ਅਗਸਤ ਦੇ ਵਿੱਚ ਮੇਨਲੀ ਐਮਪੀਜ਼ ਤੁਹਾਡੇ ਏਰੀਆ ਦੇ ਵਿੱਚ ਹੁੰਦੇ ਨੇ. ਦਸੰਬਰ ਦੇ ਵਿੱਚ ਕੁਛ ਟਾਈਮ ਹੁੰਦਾ ਜਿਹੜਾ ਜੈਨੂਅਰੀ ਨਾਲ ਵੀ ਓਵਰਲੈਪ ਕਰਦਾ ਹੈ, ਲਿਟਲ ਬਿਟ ਆਫ ਦਸੰਬਰ, ਲਿਟਲ ਬਿਟ ਆਫ ਜੈਨੂਅਰੀ, ਐਂਡ ਵੀਕਐਂਡਸ ਲਾਈਕ ਆਈਵ ਸੈਡ. ਸੋ ਉਸ ਟਾਈਮ ਦੇ ਵਿੱਚ ਅਸੀਂ ਲੈਜਿਸਲੇਟਿਵ ਅਸੀਂ ਕਮੇਟੀਜ਼ 'ਤੇ ਬੈਠਦੇ ਹੈਗੇ ਹਾਂ ਉੱਥੇ ਆਟੋਵਾ ਦੇ ਵਿੱਚ. ਜਿਹੜੇ ਬਜਟਸ ਹੈਗੇ ਨੇ ਉਹਨਾਂ ਨੂੰ ਪਾਸ ਕਰਨਾ, ਜਿਹੜੇ ਰੂਟੀਨ ਦੇ ਵਿੱਚ ਵੀ ਕਮੇਟੀਜ਼ ਦੇ ਬਜਟਸ ਹੁੰਦੇ ਆ, ਹੋਰ ਵੀ ਐਸਟੀਮੇਟਸ ਹੁੰਦੇ ਹੈਗੇ ਆ, ਉਹਨਾਂ ਨੂੰ ਪਾਸ ਕਰਨਾ, ਬਿਲਸ 'ਤੇ ਵੋਟ ਕਰਨਾ, ਬਿਲਸ 'ਤੇ ਡਿਬੇਟ ਕਰਨਾ, ਕਾਕਸ ਮੀਟਿੰਗਸ ਅਟੈਂਡ ਕਰਨਾ, ਸੋ ਦੈਟ ਜਿਹੜੀ ਇਸ਼ੂਜ਼ ਆਪਣੀ ਰਾਈਡਿੰਗ ਦੇ ਵਿੱਚ ਹੈਗੀਆਂ ਨੇ ਉਹ ਵੀ ਤੁਸੀਂ ਆਪਦੀ ਫੈਲੋ ਪਾਰਟੀ ਮੈਂਬਰਸ ਦੇ ਨਾਲ, ਜਾਂ ਜੇ ਤੁਹਾਡੇ ਕੋਈ ਰੀਜਨਲ ਇਸ਼ੂ ਕਾਕਸ ਬਣਿਆ ਹੋਇਆ ਉਹਦੇ ਨਾਲ ਤੁਸੀਂ ਡਿਸਕਸ ਕਰਕੇ ਉਹਦਾ ਕੋਈ ਸੋਲੂਸ਼ਨ ਲੱਭ ਸਕਦੇ ਹੋ. ਕਾਫੀ ਲੰਬਾ ਦਿਨ ਹੁੰਦਾ. It's a very long day. I would say ਮੇਰਾ ਦਿਨ typically 8 ਵਜੇ ਸ਼ੁਰੂ ਹੁੰਦਾ ਹੈਗਾ ਆ, and it's very rare ਵੀ ਜਿਹੜਾ ਸਾਡਾ ਸਿਟਿੰਗ ਡੇ ਆ ਮੇਬੀ 7:30 ਖਤਮ ਹੋ ਜਾਂਦਾ ਹੈਗਾ ਸੈਸ਼ਨ. ਕਈ ਵਾਰ ਮਿਡਨਾਈਟਸ ਤੱਕ ਵੀ, ਜਿਵੇਂ ਸਾਰਾ ਜੂਨ ਮਿਡਨਾਈਟ ਸੈਸ਼ਨਸ ਚੱਲਦੀਆਂ ਹੈਗੀਆਂ ਨੇ, ਐਵਰੀ ਡੇ ਇਜ਼ ਟਿਲ ਮਿਡਨਾਈਟ. ਕਈ ਵਾਰ ਵੋਟਿੰਗ ਵੀ ਇਨ ਦ ਪਾਸਟ ਲੰਬੀ ਬਹੁਤ ਚੱਲਦੀ ਹੈਗੀ ਆ. ਲਾਈਕ ਵੀ once had a voting session that was 36 hours long non-stop. So there are lots of times ਜਿੱਥੇ ਕੋਈ ਕਾਨੂੰਨ ਪਾਸ ਕਰਨਾ ਹੈਗਾ ਆ ਤੇ ਐਕਸਟਰਾ ਟਾਈਮ ਲਾਉਣਾ ਪੈਂਦਾ ਹੈਗਾ, ਨੈਗੋਸ਼ੀਏਟ ਕੀਤਾ ਜਾਂਦਾ. ਟਰੈਵਲਿੰਗ ਬਹੁਤ ਹੈ. And traveling back and forth. We're lucky here in Brampton. Airport ਇੰਨਾ ਦੂਰ ਨਹੀਂ ਹੈਗਾ, and Ottawa ਵੀ ਫਲਾਈਟ 1 ਘੰਟੇ ਦੀ ਹੈਗੀ ਆ. ਪਰ ਆਪਣੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਉਹ ਯੂਕਨ ਤੋਂ ਵੀ ਆਉਂਦੇ ਹੈਗੇ ਆ, BC ਤੋਂ ਆਉਂਦੇ ਹੈਗੇ ਆ, lots of other areas ਜਿੱਥੇ ਉਹਨਾਂ ਨੂੰ ਕੋਈ ਡਾਇਰੈਕਟ ਫਲਾਈਟ ਨਹੀਂ ਹੈਗੀ, ਕਾਫੀ ਟਰੈਵਲਿੰਗ ਹੈਗੀ ਆ. ਤੇ ਖੈਰ ਸਾਰੇ ਕੁਐਸਚਨ ਦਾ ਮੇਰੇ ਖਿਆਲ ਇੱਥੇ ਤੇ ਆਨਸਰ ਨਹੀਂ ਦਿੱਤਾ ਜਾ ਸਕਦਾ, ਪਰ ਜਿਹੜੀ ਚੀਜ਼ ਨੂੰ ਹਾਈਲਾਈਟ ਕਰਨ ਦੀ ਜ਼ਰੂਰਤ ਹੈ ਕਿ ਕੈਨੇਡਾ 'ਚ ਤੁਹਾਡੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਕੋਈ ਵੀ ਤੁਹਾਡਾ ਇਸ਼ੂ ਹੈ, ਇਹ ਚੈੱਕ ਕਰਨਾ ਕਿ ਇਹ ਕਿਹੜਾ ਡਿਪਾਰਟਮੈਂਟ, ਕਿਸ ਲੈਵਲ ਦੀ ਗਵਰਨਮੈਂਟ ਦਾ ਇਸ਼ੂ ਹੈ. ਜਦ ਤੱਕ ਤੁਸੀਂ ਇਹ ਅੰਡਰਸਟੈਂਡ ਨਹੀਂ ਕਰਦੇ, ਪਹਿਲਾਂ ਤੁਹਾਡੇ ਮਨ 'ਚ ਕੁਐਸਚਨ ਇਹ ਹੋਣਾ ਚਾਹੀਦਾ ਹੈ ਕਿ ਜਿਹੜੀ ਵੀ ਮੇਰੀ ਪ੍ਰੋਬਲਮ ਹੈ ਇਹਦੇ ਲਈ ਕਿਹੜੀ ਗਵਰਨਮੈਂਟ ਰਿਸਪੌਂਸਿਬਲ ਹੈ. ਇਹਦੇ 'ਚ ਮੈਂ ਖਾਸ ਗੱਲ ਇੰਕਲੂਡ ਕਰੂੰਗੀ ਕਿਉਂਕਿ ਕਈ ਵਾਰ ਲੋਕਾਂ ਨੂੰ ਫਰਸਟ੍ਰੇਸ਼ਨ ਫੀਲ ਹੁੰਦੀ ਹੈ ਇਸ ਇਸ਼ੂ ਨੂੰ ਲੈ ਕੇ ਵੀ ਇੱਕ ਬੰਦੇ ਤੋਂ ਸਾਨੂੰ ਦੂਸਰੇ ਬੰਦੇ ਕੋਲ ਜਾਣਾ ਪੈ ਰਿਹਾ ਹੈਗਾ ਆ. ਐਂਡ ਆਈ ਥਿੰਕ ਮੋਸਟ MPP ਆਫਿਸਿਸ ਜਾਂ MP ਆਫਿਸ ਤੁਹਾਨੂੰ ਅਸਿਸਟ ਕਰ ਸਕਦੇ ਆ ਜੇ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਵੀ ਉਹ ਬੰਦਾ ਕੌਣ ਹੈਗਾ ਆ ਜਿਹੜਾ ਤੁਹਾਡਾ ਰੈਪਰੈਜ਼ੈਂਟੇਟਿਵ ਆ ਉਸ ਇਸ਼ੂ ਓਵਰ. ਵੀ ਕੈਨ ਇੰਟਰੋਡਿਊਸ ਯੂ, ਵੀ ਕੈਨ ਕਨੈਕਟ ਯੂ, ਪਰ ਤੁਹਾਨੂੰ ਜ਼ਿਆਦਾ ਫਰਸਟ੍ਰੇਟਡ ਫੀਲ ਨਹੀਂ ਕਰਨਾ ਚਾਹੀਦਾ ਹੈਗਾ. ਮਤਲਬ ਵੀ ਤੁਸੀਂ ਹੀ ਕਿਉਂ ਨਹੀਂ ਸੋਲਵ ਕਰ ਸਕਦੇ, ਕਿਉਂਕਿ ਡਾਇਰੈਕਟ ਜੇ ਰਿਸਪੌਂਸਿਬਿਲਿਟੀ ਜਾਂ ਮਹਿਕਮਾ ਤੁਹਾਡੇ ਥੱਲੇ ਨਹੀਂ ਆਉਂਦਾ ਹੈਗਾ ਦੈਨ ਤੁਸੀਂ ਉਹ ਇਫੈਕਟਿਵਲੀ ਉਹਨਾਂ ਦੀ ਇਸ਼ੂ ਸੋਲਵ ਨਹੀਂ ਕਰ ਪਾਓਗੇ. ਐਂਡ ਸੋ ਅਸੀਂ ਤੁਹਾਨੂੰ ਬੈਟਰ ਸੋਲੂਸ਼ਨ ਦੇ ਰਹੇ ਹਾਂ ਸੋ ਦੈਟ ਤੁਸੀਂ ਐਕਚੁਅਲੀ ਆਪਦੀ ਐਡਵੋਕੇਸੀ ਬੈਟਰ ਡਾਇਰੈਕਟਲੀ ਕਰੋ ਐਡਵੋਕੇਸੀ, ਕਿਉਂਕਿ ਨਹੀਂ ਤੁਹਾਡੀ ਐਡਵੋਕੇਸੀ ਲੋਸਟ ਹੋ ਜਾਂਦੀ ਹੈਗੀ ਆ, ਉਹਦਾ ਇੰਨਾ ਫਾਇਦਾ ਨਹੀਂ ਹੋਣਾ. ਠੀਕ ਆ, ਅਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਕੋਈ ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਲੌਬੀਇੰਗ ਹੋ ਸਕਦੀ ਹੈਗੀ ਆ, ਕੋਈ ਗੱਲ ਕਰ ਸਕਦੇ ਹੈਗੇ ਆ, ਪਰ ਜੇ ਉਹਨਾਂ ਨੂੰ ਲੱਗਦਾ ਹੈਗਾ ਵੀ ਉਹਨਾਂ ਦੇ ਵੋਟਰਸ ਇਸ ਇਸ਼ੂ 'ਤੇ ਪਰੇਸ਼ਾਨ ਨੇ, ਨਾ ਕਿ ਵੀ ਸਿਰਫ ਉਹਨਾਂ ਦਾ ਸ਼ਾਇਦ ਵਿਰੋਧੀ ਪਾਰਟੀ ਦਾ ਕੋਈ ਡਿਫਰੈਂਟ ਲੈਵਲ ਆਫ ਗਵਰਨਮੈਂਟ ਹੈਗੀ ਆ, ਕਿਉਂਕਿ ਉਹ ਪੋਲੀਟੀਕਲੀ ਉਹਨਾਂ ਲਈ ਐਡਵਾਂਟੇਜਸ ਵੀ ਹੋ ਸਕਦੀ ਹੈਗੀ ਆ, ਕੋਈ ਫਰਕ ਹੋਣਾ ਫੈਡਰਲ ਗਵਰਨਮੈਂਟ ਐਂਡ ਪ੍ਰੋਵਿੰਸ ਦੇ ਵਿੱਚ. ਬੈਟਰ ਹੈਗਾ ਵੀ ਜਿਹੜੇ ਐਡਵੋਕੇਸੀ ਗਰੁੱਪਸ ਨੇ ਜਾਂ ਕੋਈ ਚੀਜ਼ ਇਸ਼ੂ ਤੁਸੀਂ ਲੈ ਕੇ ਆਉਣਾ ਚਾਹੁੰਦੇ ਤੁਸੀਂ ਡਾਇਰੈਕਟਲੀ ਜਿਹਦੇ ਕੋਲ ਕੰਟਰੋਲ ਹੈ ਉਸ ਇਸ਼ੂ 'ਤੇ, ਜਿਹੜਾ ਲਾਅ ਬਣਾ ਸਕਦਾ ਜਾਂ ਰੈਗੂਲੇਸ਼ਨ ਚੇਂਜ ਕਰ ਸਕਦਾ, ਉਹਨਾਂ ਨੂੰ ਜਾ ਕੇ ਕਹੋ, ਉਹਨਾਂ ਨੂੰ ਲੈਟਰ ਪਾਓ, ਉਹਨਾਂ ਨੂੰ ਈਮੇਲ ਪਾਓ, ਵੀ ਰਿਸਪੌਂਡ. ਉਹ ਵੀ ਆਪਣੀ ਸਾਡੀ ਇੱਕ ਡਿਊਟੀ ਆ, ਸਾਨੂੰ ਬਹੁਤ ਈਮੇਲਸ ਐਂਡ ਲੈਟਰਸ ਆਉਂਦੀਆਂ ਨੇ, ਉਹਨਾਂ ਦਾ ਰਿਸਪੌਂਸ ਕੱਢਣਾ ਹੁੰਦਾ ਆ, ਉਸ ਇਸ਼ੂਜ਼ ਦੇ ਨਾਲ ਹਰ ਇੱਕ ਬੰਦੇ ਨਾਲ ਡੀਲ ਕਰਨਾ ਆ. ਸੋ ਬਹੁਤ ਬਹੁਤ ਸ਼ੁਕਰੀਆ ਜੀ. ਇੱਥੇ ਹੀ ਸਾਨੂੰ ਹੁਣ ਆਪਣੀ ਗੱਲਬਾਤ ਖਤਮ ਕਰਨੀ ਪੈਣੀ ਹੈ. ਉਮੀਦ ਹੈ ਕਿ ਇਸ ਪਾਸੇ ਨੂੰ ਅਸੀਂ ਸਾਰੇ ਧਿਆਨ ਦੇਣਾ ਸ਼ੁਰੂ ਕਰਾਂਗੇ ਅਤੇ ਜਿਹੜੀ ਵੰਡ ਹੈ, ਸ਼ਕਤੀਆਂ ਦੀ, ਪਾਵਰਸ ਦੀ ਵੰਡ ਹੈ ਇਸ ਕੰਟਰੀ 'ਚ, ਉਹਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾਂਗੇ. ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ. ਥੈਂਕ ਯੂ.